जस टीवी देख रहे हो तुसीं, मैं केपी सिंह तुहाडा स्वागत करता। अमृतसर विच बहुत वड्डा दुखांत वापरिया, लाशां दे ढेर लग के ते इस लाशां दे ढेर ते सियासत है जिहड़ी ओह बेलकाम हो गई। सियासत इहो जी होई कि उस सियासत ने सानू सब नू सोचण तों मजबूर कर दिता कि असी किन्ने संवेदनहीन हो गए हैं, असी मामले की नाजुकता नू भुल चुके हैगे हैं। साडा सवाल इक्को ही है, ना रेल रुकी ना राजनीति, जिम्मेवार कौन है? दुकान ते सियासत हो रही है, अज बहस इस करके करनी पै रही है, पूछना पवेगा सवाल। जे नहीं पूछांगे तो यह सियासत होर बेलकाम हो जाएगी। सवाल जिहड़े असीं पूछांगे उह तुहानूं दस दिंदे आ। जिहड़े बिंदु असीं इस चर्चा विच लै के आउणे, अमृतसर दुकान विच मौतां दी गिणती दा अंकड़ा 60 ते पार चला गया। हादसे दी रात ही केंद्रीय रेल राज मंत्री पहुंचे अमृतसर, 20 अक्टूबर नूं मुख्यमंत्री कैप्टन अमरिंदर सिंह अमृतसर पहुंचे। हालांकि इस ते वी सवाल उठे कि मुख्यमंत्री साहब लेट क्यों आए ते रेल राज मंत्री पहलां पहुंच के, सवाल इस ते वी उठे कि लाशां दा अंकड़ा घट दस्सिया जा रहा। बहुत सारे सवाल है कि रेल राज मंत्री मनोज सिन्हा ने रेल महकमे नूं क्लीन चिट दे विच वक्त नहीं लाया। कैप्टन अमरिंदर सिंह ने मजिस्ट्रेटी जाँच के हुक्म दे दिए, 4 हफ्ते विच जाँच मुकम्मल कर रिपोर्ट दाखिल करन दी गल कही गई है। सेहत मंत्री ब्रह्म महिंद्रा की अगुवाई एक ग्रुप बनाया गया, जिहड़ा ग्रुप देखेगा कि रात कार्य ठीक तरह ना चल रहे कि नहीं चल रहे। श्रोमणी अकाली दल ने हादसे लई सिद्धू जोड़े नूं जिम्मेवार दस दिता। पत्नी के बचाव में नवजोत सिंह सिद्धू नूं आना पिया ते रेलवे ते उन्होंने भी सवाल चुक दिते। हादसे मगरों सवालों घिरे प्रबंधक का वीडियो बयान सामने आया, भावुक हुंदिया कहा दुशहरा सारिआं नूं इकट्ठे करन लई मनाया सीगा, साडी कोई गलती नहीं गी, असीं सारिआं परमिशनस लित्तीआं सीगीआं, सानूं फसाया जा रहा। पंजाब तों बाहर भी मामला अदालतां च पहुँच चुक्या। सवाल इक्को ही पुछांगे, सवाल असं यह पूछा कि अमृतसर दुखान तो बाद दिल्ली तो पंजाब तक सियासत को किन्ना सोग, इस सवाल पर चर्चा करेंगे। पैनल साडा मौजूद है, उन्होंने तारुफ करा रहे हैं। हरचन सिंह बाट सीनियर वकील ने, बाट साहब बहुत स्वागत है। डॉक्टर गुरप्रीत सिंह संधू कांग्रेस तो ने, डॉक्टर संधू थोड़ा बहुत स्वागत है। जसदेव सिंह आम आदमी पार्टी तो हाँ, जसदेव सिंह बहुत स्वागत है। चंद सिंह बराड़ श्रोमणी अकाली दल तो हाँ, बहुत स्वागत है चंद सिंह बराड़। गुरप्रीत संधू जी, सियासत होनी लाजमी सी इस मुद्दे पर? मंदभागी है जी, सियासत इस ते बिल्कुल भी नहीं होनी चाहिए सी। ये मौका से हर एक पंजाबी नूं कट्ठे हो के उन्हां दा दुख मनाउण दा, उन्हां दी मरहम पट्टी करन दा, उन्हां दी जो भी सहायता हो सकती सी पहलां उन्हां नूं सारिआं नूं राहत दे के उन्हां नूं साइकोलॉजिकली, क्योंकि इहदे च बहुत वड्डा इह सदमा है, इहदे च साइकोलॉजिकली भी इंबैलेंस हो जांदियां फैमिलियां, कईआं दे परिवार ही उजड़ गए, सारे दे सारे, कोई अद्धा बंदा जां बच्चा रह गया जिन्हां दीआं अडॉप्शन भी होणियां। इह मतलब ਇਦੋਂ ਅਫਸੋਸ ਦੀ ਗੱਲ ਨਹੀਂ ਹੋ ਸਕਦੀ ਬਈ, ਅਜੇ ਲਾਸ਼ਾਂ ਦੇ ਸੰਸਕਾਰ ਨਹੀਂ ਹੋਏ ਅਤੇ ਜ਼ਖਮੀਆਂ ਦੇ ਅਜੇ ਜਿਹੜੇ ਜ਼ਖਮ ਹੈ ਉਹ ਹੋਏ ਨਹੀਂ, ਕਿਉਂਕਿ ਆਰਥੋਪੀਡਿਕ ਇੰਜਰੀਜ਼ ਆ, ਕਈਆਂ ਦੀਆਂ ਸਰਜਰੀਆਂ ਹੋਣੀਆਂ, ਹੱਡੀਆਂ ਹੁੱਡੀਆਂ ਟੁੱਟੀਆਂ ਵੀ ਆ, ਤਾਂ ਉਹ ਅਜੇ ਉਹਨਾਂ ਦਾ ਧਿਆਨ ਕੋਈ ਨਹੀਂ, ਅਤੇ ਬਲੇਮ ਗੇਮ ਸ਼ੁਰੂ ਹੋ ਗਈ ਕਿ ਜੀ ਇਹਦਾ ਕਸੂਰ ਜਿਹੜਾ ਹੈ ਪ੍ਰਬੰਧਕਾਂ 'ਤੇ ਹੈ, ਨਵਜੋਤ ਕੌਰ ਸਿੱਧੂ ਨੇ ਲੇਟ ਕਰਤਾ। ਹਾਂਜੀ, ਤੁਹਾਨੂੰ ਕਿੰਨਾ ਕਸੂਰ ਲੱਗਦਾ? ਮੈਨੂੰ ਕਸੂਰ ਕਿੱਦਾਂ ਲੱਗਦਾ ਇਹਦੇ 90% ਕਸੂਰ ਜਿਹੜਾ ਉਹ ਰੇਲਵੇਜ਼ ਦਾ, 10% ਕਸੂਰ ਜਿਹੜਾ ਉਸ ਔਰਗਨਾਈਜ਼ਰ ਦਾ ਜਿਹਨੇ ਇੱਥੇ ਇਹ ਦੁਸ਼ਹਿਰਾ ਔਰਗਨਾਈਜ਼ ਕੀਤਾ, ਅਤੇ ਜੇ ਮੈਂ 90% ਤੋਂ ਘਟਾ ਕੇ 80% ਕਰ ਦਿਆਂ ਰੇਲਵੇਜ਼ ਦਾ, ਤਾਂ ਫਿਰ 10% ਜਿਹੜਾ ਕਸੂਰ ਹੈ ਉਹ ਉਸ ਪ੍ਰਸ਼ਾਸਨ ਦਾ ਜਾਂ ਉਸ ਪੁਲਿਸ ਕਮਿਸ਼ਨਰੇਟ ਦਾ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ ਚਾਰਦਵਾਰੀ ਦੇ ਵਿੱਚ ਲੋਕਾਂ ਨੂੰ ਦੁਸ਼ਹਿਰਾ ਕਰਨ ਦੀ, ਲੇਕਿਨ ਦੁਸ਼ਹਿਰੇ ਦੇ ਚਾਰਦਵਾਰੀ ਦੇ ਬਾਹਰ ਜਿਹੜੇ ਲੋਕ ਇਕੱਠੇ ਹੋਏ ਹੈ ਉਹਨਾਂ ਨੂੰ ਪ੍ਰਿਵੈਂਟ ਕਰਨ ਤੋਂ ਵੀ ਰੇਲ ਲਾਈਨ 'ਤੇ ਨਾ ਜਾਣ, ਹਾਦਸਾ ਨਾ ਹੋ ਜੇ, ਅਨਾਊਂਸਮੈਂਟਾਂ ਕਰਨੀਆਂ ਆਪਦੀ ਜਗ੍ਹਾ 'ਤੇ ਹੈ, ਲੇਕਿਨ ਪੁਲਿਸ ਨੇ ਪਰਮਿਸ਼ਨ ਦਿੱਤੀ ਹੈ। ਪੁਲਿਸ ਦਾ ਕੰਮ ਸੀ ਵੀ ਜਿਹੜੀਆਂ ਸਥਾਨਕ ਪ੍ਰਸ਼ਾਸਨ ਸਥਾਨਕ ਪ੍ਰਸ਼ਾਸਨ ਪ੍ਰਬੰਧਕ ਤੁਹਾਨੂੰ ਇਹ ਸਾਰੇ ਜ਼ਿੰਮੇਵਾਰ ਲੱਗਦੇ ਆ? ਬਿਲਕੁਲ ਜੀ, ਰੇਲਵੇ ਸਭ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਐਬਸੋਲੂਟਲੀ। ਚੰਦ ਸਿੰਘ ਬਰਾੜ, ਤੁਸੀਂ ਰੇਲਵੇ ਕਲੀਨ ਚਿੱਟ ਦੇ ਰਹੇ ਹੋ? ਨਹੀਂ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਰਦਾ, ਜਿਹੜਾ ਤੁਸੀਂ ਪਹਿਲਾ ਸਵਾਲ ਪੁੱਛਿਆ ਜੇ ਵੀ ਸਿਆਸਤ ਹੋ ਰਹੀ ਹੈ, ਜੇ 60 ਮੌਤਾਂ ਹੋ ਗਈਆਂ ਤਾਂ ਉਹਨਾਂ ਮੌਤਾਂ ਦੇ ਲਈ ਜਾਂ ਜਿੰਨੇ 60-70 ਬੰਦੇ ਨਕਾਰਾ ਵੀ ਹੋ ਚੁੱਕੇ ਆ, ਜੇ ਉਹਨਾਂ ਦੇ ਲਈ ਆਵਾਜ਼ ਉਠਾਉਣਾ ਸਿਆਸਤ ਹੈ ਤਾਂ ਅਸੀਂ ਦੱਬ ਕੇ ਕਰਾਂਗੇ ਇਹਨਾਂ ਗੱਲਾਂ ਦੇ ਲਈ। ਇੱਕ ਦੂਜੀ ਮੈਂ ਬੇਨਤੀ ਕਰਦਿਆਂ ਕਿ ਇਹ ਸਿੱਧੂ ਅਤੇ ਸਿੱਧੂ ਪਰਿਵਾਰ ਅਤੇ ਸਿੱਧੂ ਦਾ ਉਚੇਤਾ ਜਿਹੜਾ ਜ਼ਿੰਮੇਵਾਰ ਹੈ ਸਭ ਤੋਂ ਵੱਡਾ, ਉਹਦੀ ਹੱਠ ਧਰਮੀ ਨੇ ਇੱਥੇ ਜਿਹੜਾ ਸੀਗਾ ਉਹ ਦੁਸ਼ਹਿਰਾ ਮਨਾਉਣ ਦੀ ਹੱਠ ਧਰਮੀ ਪੁਗਾਈ ਹੈ, ਕਿਉਂਕਿ ਪਿਛਲੇ 2 ਸਾਲ ਉੱਥੇ ਨਹੀਂ ਮਨਾਇਆ ਗਿਆ ਸੀ ਪਰਮਿਸ਼ਨ, ਇਸ ਵਾਰੀ ਵੀ ਜਿਹੜਾ ਸਿੱਧੂ ਦੇ ਮਹਿਕਮੇ ਦਾ ਕਮਿਸ਼ਨਰ ਆ ਉਹਨੇ ਨਹੀਂ ਦਿੱਤੀ ਸੀ ਪੁਲਿਸ ਨੂੰ, ਜਦੋਂ ਦਬਾਅ ਪਿਆ ਹੋਣਾ ਇਹ ਤੋਂ ਲੱਗਦਾ ਕਿ ਪੁਲਿਸ ਨੂੰ, ਕਿਉਂਕਿ ਇਕੱਲੇ ਪੁਲਿਸ ਦੇ ਕਮਿਸ਼ਨਰ ਦੀ ਗੱਲ ਨਹੀਂ, ਬਾਕੀ ਦੇ ਥਾਂ ਤੋਂ ਵੀ ਪਰਮਿਸ਼ਨ ਲੈਣੀ ਸੀ, ਉਹਨਾਂ ਨੇ ਚਿੱਠੀ ਕੱਢਤੀ ਹੈ। ਇੱਥੋਂ ਗੱਲ ਸ਼ੁਰੂ ਹੁੰਦੀ ਹੈ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਇੱਥੇ ਜ਼ਿੱਦ ਕਰਨ ਦੀ ਕੀ ਲੋੜ ਪਈ ਸੀ ਜਦੋਂ ਬਾਕੀ ਦੇ ਇੰਨੇ ਦੁਸ਼ਹਿਰੇ ਸੀਗੇ। ਇੱਕ
दूजा ये कि परमिशन ले रही थी जां पुलिस दे ध्यान च सीगा तां पुलिस ने लोड़ींदे प्रबंध क्यों नहीं किए, क्यों रेलवे लाइन के उत्ते जिहड़ा सीगा वह जाण दिता। इत्थों तक कि LED जिहड़ी आ लाई गई रेलवे लाइन ते खड़े लोगों नूं देखण दे लई। इस करके सब तो जिहड़ा तीजा वड्डा कारण बणिया इस कारण दे विच कि मिसिज सिद्धू दा उत्थे जाना ही लेट 5:45 ते 5:44 ते सूरज अस्त हुंदा है ते साढ़े जिहड़े रौ रीत बणे उन्हां दे मुताबिक जदों सूरज अस्त हो रहा हुंदा है अद्धा अस्त हो जांदा ते उदों समझ लो ਉਹ ਰਾਵਣ ਨੂੰ ਜਿਹੜੀ ਅੱਗ ਆ ਉਹ ਦਿੱਤੀ ਜਾਂਦੀ ਹੈ ਤੇ ਜੇ 1 ਘੰਟਾ ਉਦੋਂ ਲੇਟ ਹੋਣਾ ਸਾਡੀਆਂ ਰੋਹ ਰੀਤਾਂ ਵੀ ਟੁੱਟ ਗਈਆਂ। ਔਰ ਮੇਰਾ ਖਿਆਲ ਹੈ ਕਿ ਉਸ ਵੇਲੇ ਤੱਕ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਵੀ ਇਸ ਵੇਲੇ ਤੱਕ ਦੁਸ਼ਹਿਰਾ ਜਿਹੜਾ ਉਹ ਚਾਲੂ ਰਹਿ ਸਕਦਾ। ਇੱਕ ਇੱਥੋਂ ਤੱਕ ਆ ਗਏ 3 ਪਾਰਟ ਜਿਹੜੇ ਜ਼ਿੰਮੇਵਾਰ ਹੈਗੇ, ਚੌਥਾ ਪਾਰਟ ਆ ਗਿਆ ਰੇਲਵੇ ਦਾ। ਰੇਲਵੇ ਦੇ ਮੰਨ ਲਓ ਜੇ ਤਾਂ ਲਿਖਤੀ ਰੂਪ ਦੇ ਵਿੱਚ ਕਮਿਸ਼ਨਰ ਨੇ ਉਹਨਾਂ ਨੂੰ ਚਿੱਠੀ ਭੇਜੀ ਹੈ ਕਿ ਇਸ ਵੇਲੇ ਦੁਸ਼ਹਿਰਾ ਮਨਾਇਆ ਜਾਣਾ ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਫਿਰ ਤਾਂ 100% ਰੇਲਵੇ ਜ਼ਿੰਮੇਵਾਰ ਵੀ ਹੈਗੀ ਹੈ। ਤੇ ਜੇ ਮੰਨ ਲਓ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਦੱਸਿਆ ਤੱਕ ਹੀ ਨਹੀਂ ਤਾਂ ਫਿਰ ਮੇਰਾ ਖਿਆਲ ਹੈ ਕਿ ਇਹ ਹੋਰ ਕਿਸਮ ਦਾ ਜਾਂਚ ਦਾ ਹਿੱਸਾ ਬਣ ਜਾਂਦਾ, ਕਿਉਂਕਿ ਫਿਰ ਜੇ ਉਹਨਾਂ ਨੂੰ ਕੀ ਸੁਪਨਾ ਆਉਣਾ ਸੀ ਕਿ ਰੇਲਵੇ ਦੀ ਲਾਈਨ 'ਤੇ ਕੋਈ ਬੰਦੇ ਬੈਠੇ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ, ਕਿਉਂਕਿ ਤਾਂ ਸੈਕਿੰਡਾਂ ਦੇ ਵਿੱਚ ਦੀ ਸਾਰਾ ਕੁਝ ਵਾਪਰਿਆ। ਇਸ ਕਰਕੇ ਜਿਹੜੀ 4 ਹਫ਼ਤਿਆਂ ਦੀ ਜਾਂਚ ਦੀ ਗੱਲ ਕਰਕੇ ਕੈਪਟਨ ਸਾਹਿਬ ਬਾਹਰ ਨੂੰ ਚਲੇ ਗਏ ਆ, ਪੰਜਾਬ ਨੂੰ ਬਲਦਾ ਛੱਡ ਕੇ ਸਮਝ ਲਓ, ਅਤੇ ਅੱਜ ਹਾਈ ਕੋਰਟ 'ਚ ਵੀ ਰਿੱਟ ਪੈ ਗਈ ਆ। ਅਸੀਂ ਵੀ ਇਹੀ ਮੰਗ ਕੀਤੀ ਹੈ ਕਿ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਓ, ਜੋ ਵੀ ਜ਼ਿੰਮੇਵਾਰ ਆ, ਜੇ ਰੇਲਵੇ ਵਾਲੇ ਜ਼ਿੰਮੇਵਾਰ ਆ ਤਾਂ ਰੇਲਵੇ ਵਾਲੇ ਨੂੰ ਟੰਗੋ, ਜੇ ਮੈਡਮ ਸਿੱਧੂ ਜ਼ਿੰਮੇਵਾਰ ਆ ਤਾਂ ਮੈਡਮ ਸਿੱਧੂ ਨੂੰ ਟੰਗੋ, ਜੇ ਉਹ ਜਿਹੜਾ ਕਰਾਉਣ ਵਾਲਾ ਜਾਂ ਕਮਿਸ਼ਨਰ ਆ ਜਿਹੜਾ ਵੀ ਹੈਗਾ, ਸਹੀ ਤੋਂ ਸਹੀ ਇਨਸਾਫ ਮਿਲਣਾ ਚਾਹੀਦਾ। ਇਹ ਜੁਡੀਸ਼ਰੀ ਇਨਕੁਆਇਰੀ ਜਿਹੜੀ ਆ ਇਹਦੀ ਹੋਣੀ। ਮੈਡਮ ਸਿੱਧੂ ਦੀ ਵਜ੍ਹਾ ਕਰਕੇ ਹਾਦਸਾ ਹੋਇਆ 100% ਉਹ ਜ਼ਿੰਮੇਵਾਰ ਹੈ, ਕਿਉਂਕਿ ਜੇ ਮੰਨ ਲਓ ਉਹਨਾਂ ਤੋਂ 7-8 ਥਾਂ ਹੀ ਜਾਣਾ ਸੀ ਨਾ ਜਾਂਦੇ। ਪਹਿਲੀ ਗੱਲ ਤਾਂ ਸਾਡੀ ਜਦੋਂ ਡੈੱਡ ਬੋਡੀ ਹੁੰਦੀ ਆ ਉਹਦਾ ਕੋਈ ਪੋਸਟਮਾਰਟਮ ਨਹੀਂ ਹੁੰਦਾ। ਔਰ ਦੂਜੀ ਗੱਲ ਜੇ ਮੈਂ ਕਹਾਂ ਕਿ ਦੂਜਾ ਉਹ ਵੀ ਲੇਟ ਤੋਂ ਬਾਅਦ ਜਿਹੜਾ ਟਾਈਮ ਹੀ ਲੇਟ ਹੈ ਅਤੇ ਸਾਰੀਆਂ ਰੋਹ ਰੀਤਾਂ ਹੀ ਟੁੱਟਦੀਆਂ, ਉਹਦੇ ਨਾਲ 100 ਗੱਲਾਂ ਹੁੰਦੀਆਂ। ਕਿਉਂ ਜੇ ਤੁਸੀਂ ਜਾ ਨਹੀਂ ਸਕਦੇ ਤਾਂ ਕਿਉਂ ਟਾਈਮ ਦਿੰਦੇ ਹੋ ਲੋਕਾਂ ਨੂੰ? ਫਿਰ ਤੁਸੀਂ ਟਾਈਮ ਸਿਰ ਹੀ ਗੱਲ ਨਿਬੜ ਜਾਂਦੀ। ਹੋ ਸਕਦਾ ਜੇ ਟਾਈਮ ਸਿਰ ਨਿਬੜ ਜਾਂਦੀ ਤਾਂ ਨਾ ਰੇਲਵੇ ਦਾ ਉਹ ਟਾਈਮ ਬਣਦਾ ਅਤੇ ਨਾ ਐਡੀ ਵੱਡੀ ਘਟਨਾ ਵਾਪਰਦੀ। ਦਿਲ 'ਤੇ ਹੱਥ ਰੱਖ ਗਈ ਉਹ ਕਿੰਨੇ ਪੋਲੀਟੀਸ਼ਨ ਆ ਜਿਹੜੇ ਉਹ ਮੁੱਖ ਮਹਿਮਾਨ ਜਦੋਂ ਹੁੰਦੇ ਆ ਟਾਈਮ 'ਤੇ ਜਾਂਦੇ ਆ। ਦੇਖੋ ਇੱਕ ਗੱਲ ਮੈਂ ਬੇਨਤੀ ਕਰਦੇ ਹਾਂ, ਜੇ ਮੁੱਖ ਮਹਿਮਾਨ ਟਾਈਮ 'ਤੇ ਨਹੀਂ ਤਾਂ ਮੈਂ ਜਿਹੜੇ ਸਾਡੇ ਇਸ ਕਿਸਮ ਦੇ ਕੰਮ ਕਰਨ ਵਾਲੇ ਆ ਭਾਵੇਂ ਉਹ ਦੁਸ਼ਹਿਰਾ ਜਾਂ ਦੂਜਾ ਤੀਜਾ, ਜਿਹੜੇ ਟਾਈਮ ਸਾਡੇ ਬਣੇ ਹੋਏ ਆ ਉਹਨਾਂ ਨੂੰ ਕਿਉਂ ਲੰਘਦੇ ਆ? ਫਿਰ ਉਹ ਰਾਵਣ ਨੂੰ ਜਿਹੜਾ ਹੈਗਾ ਦਹਿਨ ਕਰ ਦੇਣ, ਉਦੋਂ ਬਾਅਦ ਜਿਹੜੇ ਬਰਾੜੇ ਗੱਲ ਕਰਨਾ, ਰਾਵਣ ਨੂੰ ਸਾੜਨ ਦਾ ਕੋਈ ਟਾਈਮ ਨਹੀਂਗਾ। ਨਹੀਂ, ਰਾਵਣ ਨੂੰ ਹੁਣੇ ਵੀ ਸਾੜ ਸਕਦੇ। ਦੇਖੋ ਰੋਹ ਰੀਤਾਂ ਬਣੀਆਂ, ਜੇ ਤੁਸੀਂ ਚਾਹੋ ਨਾ ਤੁਸੀਂ ਲੋਕ ਚਾਹੋ ਤਾਂ ਰਾਵਣ ਨੂੰ ਹੁਣੇ ਸਾੜ ਹੁਣੇ ਸਾੜ ਸਕਦੇ। ਜੇ ਉਹਦੇ 10 ਦੁਸ਼ਹਿਰੇ ਸੀ ਕਿ ਜਣੇ ਕਰ ਲੈਂਦੀ, ਅਸਲ ਰਾਵਣ ਅਸੀਂ ਸਾੜਨਾ ਨਹੀਂ ਚਾਹੁੰਦੇ। ਮੈਂ ਨਹੀਂ ਨਹੀਂ ਉਹ ਗੱਲ ਨਹੀਂ ਹੈ, ਤੁਸੀਂ ਤਾਂ ਤੁਸੀਂ ਖੈਰ ਆਪਣੀ ਗੱਲ ਕਰਨੀ ਹੈ। ਮੈਂ ਇਹ ਬੇਨਤੀ ਕਰਾਂ ਵੀ ਜੇ ਟਾਈਮ ਕੋਈ ਨਹੀਂ ਤਾਂ ਫਿਰ ਤਾਂ ਦਿਨੇ ਰੱਖ ਲੈਣੇ ਸੀ, 10 ਪ੍ਰੋਗਰਾਮ ਘੰਟੇ ਘੰਟੇ ਦੇ ਰੱਖ ਲੈਂਦੇ ਵਧੀਆ ਸੀਗਾ। ਹਾਂ ਜਸਤੇਜ ਸਿੰਘ, ਸਿਆਸਤ ਹੋਣੀ ਚਾਹੀਦੀ ਹੈ। ਇਹ ਜੋ ਇੰਸੀਡੈਂਟ ਹੋਇਆ ਬਹੁਤ ਦੁਖਦਾਈ ਹੈ ਪਾਰਟੀ ਵੱਲੋਂ। ਤੋਂ ਪਹਿਲਾਂ ਮੈਂ ਮਤਲਬ ਚਲੋ ਅਸੀਂ ਦੁੱਖ ਤਾਂ ਵੰਡਾ ਨਹੀਂ ਸਕਦੇ ਜਿੰਨਾ ਮਰਜ਼ੀ, ਮਤਲਬ ਅਸੀਂ ਕੋਸ਼ਿਸ਼ ਕਰ ਲਈਏ ਪੂਰੇ ਤਰੀਕੇ ਨਾਲ, ਪਰ ਬਹੁਤ ਅਫਸੋਸ ਵਾਲੀ ਗੱਲ ਹੋਈ ਹੈ। ਪਰ ਉਸ ਤੋਂ ਬਾਅਦ ਰਾਜਨੀਤੀ ਵੀ ਹੋਈ ਹੈ ਜਿਵੇਂ ਤੁਸੀਂ ਕਹਿ ਰਹੇ ਹੋ, ਐਂਡ ਰਾਜਨੀਤੀ ਕੁਛ ਹੱਦ ਤੱਕ ਤਾਂ ਦੇਖੋ ਮੁੱਦੇ ਉਠਾਉਣ ਤੱਕ ਤਾਂ ਠੀਕ ਹੈ, ਪਰ ਇੱਥੇ ਰਾਜਨੀਤੀ ਕਰਨ ਜੋ ਹੋਇਆ ਇਸ ਹਾਦਸੇ ਦਾ, ਉਹ ਬਹੁਤ ਮੰਦਭਾਗਾ ਸੀਗਾ, ਉਹ ਜ਼ਿਆਦਾ ਮੈਨੂੰ ਮੰਦਭਾਗਾ ਲੱਗਿਆ। ਦੇਖੋ 60 ਲੋਕਾਂ ਨੇ ਜਾਨ ਗਵਾਈ, ਇਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ। ਅਸੀਂ ਜੇ ਇਹਦੇ 3-4 ਪੱਖ ਦੇਖੀਏ ਤਾਂ ਔਰਗਨਾਈਜ਼ਰਸ ਦੀ ਗਲਤੀ ਹੈ ਹੀ ਹੈ, ਇਹਦੇ 'ਚ ਕੋਈ ਡਾਊਟ ਨਹੀਂ। ਹੁਣ ਔਰਗਨਾਈਜ਼ਰਸ ਨੇ ਉੱਥੇ ਇਨਫੈਕਟ ਜਿਹੜੀ LED ਲਗਾਈ ਸੀਗੀ ਉਹਦਾ ਫੇਸ ਵੀ ਜਿਹੜਾ ਸੀਗਾ ਉਹ ਰੇਲਵੇ ਫਾਟਕ ਵੱਲ ਸੀਗਾ, ਸੋਰੀ ਰੇਲਵੇ ਦੀ ਲਾਈਨ ਵੱਲ ਸੀਗਾ, ਜਿਹਦੇ ਕਰਕੇ ਉੱਥੇ ਰਸ਼ ਇਕੱਠਾ ਹੋਇਆ। ਉਸ ਤੋਂ ਬਾਅਦ ਜੇ ਆਪਾਂ ਦੇਖੀਏ ਲੋਕਲ ਐਡਮਿਨਿਸਟ੍ਰੇਸ਼ਨ ਦੀ 100% ਉਹਦੀ ਵੀ ਗਲਤੀ ਵਿੱਚ ਹੈਗੀ ਹੈ। ਮੈਂ ਇਹ ਨਹੀਂ ਕਹਿ ਰਿਹਾ 100% ਤੱਕ ਹੈਗੀ ਹੈ, ਪਰ ਉਹਦੀ ਗਲਤੀ ਵਿੱਚ ਹੈ, ਠੀਕ ਹੈ। ਉਹਨਾਂ ਨੂੰ ਪਤਾ ਹੈ, ਕੱਲ੍ਹ ਵੀ ਅਖਬਾਰ 'ਚ ਆਇਆ ਕਿ ਵੀ 9 ਥਾਵਾਂ 'ਤੇ ਦੁਸ਼ਹਿਰਾ ਲੀਗਲੀ ਮਨਾਉਣ ਦੀ ਇਜਾਜ਼ਤ ਸੀਗੀ, 27 ਥਾਵਾਂ 'ਤੇ ਮਨਾਇਆ ਗਿਆ। ਐਂਡ ਕੋਈ ਅਖਬਾਰ ਦੱਸ ਰਹੀ ਹੈ ਕਿ ਪਿਛਲੇ 30 ਸਾਲਾਂ ਤੋਂ ਇੱਥੇ ਮਨਾਇਆ ਜਾ ਰਿਹਾ, ਕੋਈ ਅਖਬਾਰ ਇਹ ਦੱਸ ਰਹੀ ਹੈ ਵੀ ਪਿਛਲੇ ਸਾਲ ਇੱਥੇ ਨਹੀਂ ਮਨਾਇਆ ਗਿਆ ਸੀਗਾ, ਠੀਕ ਹੈ, ਪਰ ਪਹਿਲਾਂ ਮਨਾਇਆ ਵੀ ਜਾਂਦਾ ਰਿਹਾ। ਸੋ ਇਲੀਗਲ ਥਾਂ 'ਤੇ ਪਤਾ ਵੀ ਸੀਗਾ ਵੀ ਦੁਸ਼ਹਿਰਾ ਮਨਾਇਆ ਜਾ ਰਿਹਾ, ਪਰ ਉੱਥੇ ਕੋਈ ਵੀ ਕਾਰਵਾਈ ਨਹੀਂ ਹੋਈ। ਹੁਣ ਅਸੀਂ ਆ ਜਾਂਦੇ ਹਾਂ ਰੇਲਵੇਜ਼ ਦੇ ਉੱਪਰ। ਰੇਲਵੇਜ਼ ਦੀ ਵੀ 100% ਇੱਥੇ ਗਲਤੀ ਸੀਗੀ, ਮੈਂ ਇਹ ਨਹੀਂ ਕਹਿ ਰਿਹਾ 100% ਤੱਕ ਸੀਗੀ ਜਿਵੇਂ ਮੈਂ ਪਹਿਲਾਂ ਕਿਹਾ, ਪਰ ਵਿੱਚ ਉਹ ਗਲਤੀ ਦੇ ਭਾਗੀਦਾਰ ਹੈਗੇ ਹੈ। ਇਸ ਤੋਂ ਪਹਿਲਾਂ ਟ੍ਰੇਨ ਉੱਥੋਂ ਲੰਘੀ ਸੀਗੀ ਜਿਹੜੀ, ਉਹ ਸਲੋ ਸਪੀਡ 'ਤੇ ਲੰਘੀ ਸੀਗੀ, ਉਹਨੂੰ ਉਸ ਤੋਂ ਬਚਣ ਵਾਸਤੇ ਲੋਕ ਦੂਜੇ ਟਰੈਕ 'ਤੇ ਆਏ ਅਤੇ ਵਿਦਇਨ ਸੈਕਿੰਡਸ ਉੱਥੇ ਦੂਜੀ ਟ੍ਰੇਨ ਨਿਕਲ ਗਈ। 150 ਮੀਟਰ ਦੂਰ 'ਤੇ ਉੱਥੇ ਜਿਹੜਾ ਫਾਟਕ ਹੈ ਉੱਥੇ ਬੰਦਾ ਖੜ੍ਹਾ ਸੀਗਾ ਰੇਲਵੇਜ਼ ਦਾ, ਉਹ 150 ਮੀਟਰ ਤੋਂ 100 ਤੋਂ 150
150 तो ज़्यादा नहीं है जो पता लग गया 100 तो 150 दे मीटर दे विच उत्ते बंदा खड़ा सीगा जेड़ा उत्ते सिग्नल दे सकदा सीगा बट उन्हें फिर भी परवाह नहीं की हूँ पता नहीं वो आप ही दशहरा देख रहे हैं की सीगा रेलवेज देखो इत्थे हुण की गल आ रही है कि भी सेंटर की एक जो असी कारस्तानी देख रहे हैं या उन्हों का एक्शन देख रहे हैं बहुत ही मंदभागा ज़्यादा मंदभागा लग्या मैनू वो तो मतलब पल्ले ही झाड़ रही है ना वो तो कह रही है और उन्हें तो कसूरवार ही वो मरे हुए लोगों उन्होंने परिवार वाले मनाता वो ट्रेसपासर्स ने देखो साढ़े देश की हालात को देख के सिविक सेंस सिविक एजुकेशन इतने बहुत घट लोगों को ठीक है उत्थे सरकार अपना पल्ला नहीं झाड़ सकती जिहड़े लोग मर गए तुसीं उन्होंने देखो फिर उस तो बाद अकाली दल ने 100% ये मैं लगता कि इन्होंने की सियासत देखो ये जिहड़ी हुण इत्थे गल बराड साहब कह रहे हैं कि भी वह लेट आए लेट जिवें तुसीं सही किया करैक्ट किया कि हाँ जी सारे मोस्टली लेट ही हो जाते वी आई पीज़ या जो भी मिनिस्टर हैगे है दूजी गल इदा तां गलती इफ एंड बट्स लगा के तां गल जिथे मर्जी पहुंच जाए की पता मैं छोटा ब्रेक लैणा एक छोटा ब्रेक लूंगा ब्रेक तो वापस आवांगे सियासी जमात है जिहड़ी वह इस दुखान तो सबक किवें सीखेगी सवाल बड़ा महत्वपूर्ण है इस दुखान दे विच जे सियासी जमात ते असी सवाल चुक सकते हैं कि सबक किवें सीखेगी तो आम जनता नूं भी समझना पवेगा कि साडा सिस्टम है जिहड़ा वह इन्ना मजबूत नहीं हैगा कि असी रेलवे ट्रैक ते इदां ही खड़े हो जाईए ब्रेक तो वापस आके सारे सवाल होणगे सवाल एक ही पूछ रहे हैं असी इस चर्चा दे विच सवाल असी यह पूछ रहे हैं अमृतसर दुखान तो बाद दिल्ली तो पंजाब तक सियासत नूं किन्ना सोक है बाट साहब जदों सियासत गैर संजीदा हो जाए जदों सियासत नूं ये पता लग जाए कि हुण पल्ला झाड़ना ही मुनासिब है क्या उदों अदालतां की करदियां देखो जी एक तो सब तो पहला तो बहुत वड्डा दुखांत जिहड़ा है वापरिया वा जिहदा कोई भी जो लोगों का नुकसान होया है वह कोई भी पूरा नहीं कर सकता भावें जिन्ना मर्जी कंपनसेशन मुआवजा दे दो जिन्नी मर्जी नौकरी दे दो जो मर्जी कर लो पर उस नूं जिहड़ा वा कुछ ना कुछ कितों किसी हद तक कंपनसेट असी कह सकते हैं किया जा सकता दूसरी जिहड़ी तुसीं गल कीती है मैं समझदा घट्टो घट्ट साडी डेमोक्रेसी इन्नी मच्योर हो गई है साडे पोलीटिकल लीडर भी जिहड़े मच्योर है काफ़ी एक्सपीरियंसड है उन्हां नूं घट्टो घट्ट समां देख लेना चाहिए है कि किहड़ा समां जिहदे उत्ते असीं राजनीति कर सकदे हां जिहदे उत्ते असीं राजसी फुलके सेक सकदे हां जां किहड़ा मौका है जिहड़ा असीं अवॉइड कर सकदे हां इह जिहड़ा जिहड़ा जिहड़ी एक सेंसिटिव जिहड़ा एक भावना जिहड़ी स्पिरिट जिहड़ी है उह साडे राजनीति वनां दे विच जिहड़ी चाहीदी है उह अनफॉर्चुनेटली बदकिस्मती दे नाल उह मिसिंग है जिहड़ी कि नहीं सी होनी चाहिए किन्ने चिर पहला राजनीति कर रहे किन्ना आने वाला समा उहदे विच राजनीति होनी है घट्टो घट्ट इहो जे इशू दे उत्ते सब तो पहला यह है कि असी यह करिए कि जो लोगों का जिहड़ा नुकसान होया असी उन्हां नूं किवें मदद कर सकते हैं किवें जिहड़े इलाज दे विच ने उन्हां नूं असी जिवें किवें उन्हां दी फैसिलिटी दे सकते हैं खून चाहिए दवाइयां चाहीदियां ने जिहड़ा उन्हां दे संस्कार करने सड़क तो उपर जिहड़े लोग है इनोसेंट लोग है वह मारे गए उस दे विच उन्हां दी किवें असी जिहड़ा उह मदद करनी उस संबंध दे विच चाहीदा ते सारा कुछ सी तो फिर भी असी कहिंदे आ कि जिहड़ी ये सियासत छिड़ी आ ये एक अनफॉर्चुनेट है ये नहीं सी होनी चाहिए दूसरी जिहड़ी तुसीं कीती आ कोर्ट की गल देखो कोर्ट जिहड़ी है कोई भी कोर्ट चाहे सुप्रीम कोर्ट आ चाहे हाई कोर्ट आ किसी भी वह सियासत करन तो तां किसी पोलीटिकल पार्टी नूं रोक नहीं सकदी है वह तो मैक्सीमम जिहड़ा वा इत्थों तक इंटरफीयर कर सकते ने जिहड़ी लिमिटेड उन्हां दा स्कोप है कि ये जो भी होया क्यों होया इस गल की जिहड़ी जांच है वह जिहड़ी है हाई लैवल दे उत्ते होवे फिर इन्वेस्टिगेशन होवे इंडिपेंडेंट जिहड़ी है वह इनकुआरी इस गल की होवे तां कि यह डिटरमिन किया जा सके कि कौन जिहड़े है वह असली दोषी है किसी का जिहड़ा 100% दोष है तो जांच होनी चाहिए मैं कहना जी हाई कोर्ट की सिटिंग तो भी हो जाए चाहे रिटायर्ड हाई कोर्ट के जज तो भी हो जाए यदी मोनीटरिंग जो है वह इंपोर्टेंट आ मोनीटरिंग जिहड़ी इंपोर्टेंट आ ਤਾਂ ਕਿ ਜਿਹੜਾ ਵੀ ਕੋਈ ਇਹਦੇ ਵਿੱਚ ਕਸੂਰਵਾਰ ਪਾਇਆ ਜਾਂਦਾ ਹੈ ਉਹ ਉਹਦੇ ਉੱਤੇ ਜਿਹੜਾ ਵਾ ਉਹ ਐਕਸ਼ਨ ਲਿਆ ਜਾਵੇ ਕੇ ਪੀ ਸਿੰਘ ਜੀ ਬੜੀ ਅਨਫਾਰਚੂਨੇਟ ਹੈ ਕਿ ਅਜੇ ਤਾਂ ਜਿਹੜਾ ਵਾ ਐਫ ਆਈ ਆਰ ਵੀ ਨਹੀਂ ਲਿਖੀ ਗਈ ਔਰ ਕੇਂਦਰ 'ਚੋਂ ਜਿਹੜਾ ਵਾ ਰਾਜ ਮੰਤਰੀ ਜਿਹੜੇ ਰੇਲਵੇ ਮੰਤਰੀ ਹੈ ਉਹਨਾਂ ਕਹਿਤਾ ਕਿ ਨਹੀਂ ਰੇਲਵੇ ਦਾ ਤਾਂ ਕੋਈ ਦੋਸ਼ ਹੀ ਨਹੀਂ ਹੈ ਉਹਨਾਂ ਨੂੰ ਕਿਤਨਾ ਬੈਠੇ ਨੂੰ ਪਤਾ ਲੱਗ ਗਿਆ ਕਿ ਹੋਇਆ ਇਹਦੀ ਜਾਂਚ ਹੋਵੇ ਇਨਵੈਸਟੀਗੇਸ਼ਨ ਹੋਵੇ ਸਭ ਜਿਹੜੇ ਲੋਕ ਹੈ ਉਹਨਾਂ ਦੇ ਬਿਆਨ ਲੈ ਜਾਣ ਉਸ ਤੋਂ ਬਾਅਦ ਡਿਟਰਮਿਨਡ ਹੋਊਗਾ ਕਿ ਦੋਸ਼ੀ ਕੌਣ ਹੈ ਕੌਣ ਨਹੀਂ ਹੈ ਦੂਸਰੀ ਜਿਹੜੀ ਗੱਲ ਹੈ ਕਿ ਕਿੰਨੇ ਪਰਸੈਂਟ 10% ਜ਼ਿਲ੍ਹਾ ਪ੍ਰਸ਼ਾਸਨ ਹੈ ਪੁਲਿਸ 10% ਹੈ ਮੈਂ ਕਹਾਂਗਾ ਕਿ ਅਸੀਂ ਇਹ ਪਰਸੈਂਟੇਜ ਜਿਹੜੀ ਹੈ ਉਹ ਨਹੀਂ ਵੱਢ ਸਕਦੇ ਬਹੁਤ ਔਖਾ ਕੰਮ ਆ ਇਹ ਸਭ ਦੀ ਔਰਗਨ ਦੀ ਕੁਲੈਕਟਿਵ ਰਿਸਪੋਂਸੀਬਿਲਟੀ ਹੈ ਇਹਦੇ ਲਈ ਉਹ ਸਾਰੇ ਜਿਹੜੇ ਦੋਸ਼ੀ ਲੱਗ ਰਹੇ ਆ ਔਰ ਉਹਦੀ ਜਾਂਚ ਹੋਣੀ ਚਾਹੀਦੀ ਠੀਕ ਹੈ ਚੰਨੀ ਬਰਾੜ ਅਕਾਲੀ ਦਲ ਕੇਂਦਰੀ ਰੇਲ ਰਾਜ ਮੰਤਰੀ ਨੂੰ ਸਵਾਲ ਕਰ ਸਕਦਾ
मैं पहला कहता कि असी रेलवे नु कोई क्लीन चिट नहीं देंदे नहीं तुसी क्लीन चिट नहीं देंगे मेरा सवाल तो सुन लो पहला पूरा तुहाडी सहयोगी पार्टी सरकार है उत्थे तुसी विच सहयोगी हो ਤੁਸੀਂ ਵਿੱਚ ਮੰਤਰੀ ਪਦ ਦਾ ਤੁਹਾਡੇ ਕੋਲੇ ਤੁਸੀਂ ਇਹ ਸਵਾਲ ਪੁੱਛ ਸਕਦੇ ਹੋ ਰੇਲਵੇ ਮਿਨਿਸਟਰ ਨੂੰ ਪਹਿਲਾਂ ਸਵਾਲ ਪੁੱਛ ਲਓ ਨਾ ਜੇ ਹਾਈ ਕੋਰਟ ਦਾ ਸਿਟਿੰਗ ਜੱਜ ਕਰੂਗਾ ਉਹ ਜਿਹੜਾ ਕਸੂਰ ਭਰਿਆ ਹੋਇਆ ਕਿਸੇ ਨੂੰ ਨਹੀਂ ਬਖਸ਼ੂਗਾ ਨਹੀਂ ਤੁਸੀਂ ਬਤੌਰ ਜੇ ਸਿਆਸਤ ਕਰਦੇ ਪਏ ਹੋ ਚੰਜੀ ਬਰਾੜ ਮੇਰਾ ਸਵਾਲ ਬੜਾ ਸਿੰਪਲ ਹੈ ਜੇ ਤੁਸੀਂ ਸਿਆਸਤ ਕਰਦੇ ਪਏ ਤੁਸੀਂ ਕਿਸ ਗੱਲ ਦੀ ਸਿਆਸਤ ਕਰਦੇ ਨਹੀਂ ਫਿਰ ਤੁਸੀਂ ਸਵਾਲ ਇਹ ਕਿਉਂ ਨਹੀਂ ਉਹਨਾਂ ਨੂੰ ਕਿਉਂ ਨਹੀਂ ਕਰਦੇ ਸਵਾਲ ਉਹਨਾਂ ਨੂੰ ਉਹਨਾਂ ਨੇ ਸਿੱਧਾ ਆਂਦੇ ਹੀ ਪਹਿਲੀ ਸੱਟੇ ਉੱਥੇ ਜਿਵੇਂ ਸੋਚ ਕੇ ਆਏ ਹੁੰਦੇ ਆ ਪੰਜਾਬ ਸਰਕਾਰ ਜੇ ਬਣਦਾ ਰੇਲਵੇ ਦਾ ਕਸੂਰ ਬਣਦਾ ਤੇ ਰੇਲਵੇ ਤੇ ਪਰਚਾ ਦਰਜ ਕਰਦੇ ਕਿਸੇ ਬਾਈ ਨੰਬਰ ਨੇਮ ਕਿਸੇ ਤੇ ਤਾਂ ਦਿਓ ਨਾ ਅੱਜ ਤੇ 60-70 ਮੌਤਾਂ ਹੋ ਗਈਆਂ ਤੁਸੀਂ ਫੇਰ ਪਰਚਾ ਹੀ ਨਹੀਂ ਫੇਰ ਪੋਲਿਟਿਕਸ ਕਰੋ ਨਾ ਤੁਸੀਂ ਸਵਾਲ ਉਹਨਾਂ ਦੇ ਵੀ ਚੁੱਕੋ ਜਿਹੜੇ ਇੱਥੇ ਆ ਕੇ ਕਹਿ ਗਏ ਵੀ ਭਾਈ ਰੇਲਵੇ ਦਾ ਕਸੂਰ ਹੈ ਨਹੀਂ ਪੋਲਿਟਿਕਸ ਨਹੀਂ ਹੋ ਰਹੀ ਮੈਂ ਕਹਿੰਦਾ ਜੇ ਇਨਸਾਫ ਮੰਗਣ ਲਈ ਗੱਲ ਕਰਦੇ ਆ ਤੁਹਾਨੂੰ ਪੋਲਿਟਿਕਸ ਕਹਿਣੇ ਆ ਤਾਂ ਰੱਜ ਕੇ ਕਰਾਂਗੇ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦੇ ਆ ਅੱਗੇ ਆ ਜਾਓ ਤੁਸੀਂ ਉੱਥੇ ਨਵਜੋਤ ਸਿੱਧੂ ਦੇ ਸਾਹਮਣੇ ਖੜਾ ਬੰਦਾ ਉਕਸਾ ਰਿਹਾ ਕਿ ਭਾਵੇਂ 500 ਰੇਲਾਂ ਲੰਘ ਜਾਣ ਉਹ 5000 ਬੰਦਾ ਲੈਣਾ ਤੇ ਖੜਾ ਇਹ ਹਟਦਾ ਨਹੀਂ ਪਾਸੇ ਮਤਲਬ ਇਹ ਕੀ ਸਾਬਤ ਕਰਦੀਆਂ ਇਹ ਗੱਲਾਂ ਇੱਥੇ ਆ ਜਾਓ ਤੁਸੀਂ ਉਸ ਤੋਂ ਬਾਅਦ ਦੂਜੀ ਗੱਲ ਚਲੇ ਜਾਓ ਪ੍ਰਬੰਧਾਂ ਦੀ ਗੱਲ ਦੇਖ ਲਓ ਤੁਸੀਂ ਕਹਿੰਦਾ ਰੇਲਵੇ ਮੰਤਰੀ ਰਾਤ ਨੂੰ ਪਹੁੰਚ ਗਿਆ ਅਗਲੇ 18-20 ਘੰਟਿਆਂ ਤੱਕ ਜਦੋਂ ਦਿਨ ਲੰਘ ਜਾਂਦਾ ਤੇ ਪੋਸਟਮਾਰਟਮ ਵੀ ਪੂਰੇ ਨਹੀਂ ਕੀਤੇ ਜਾਂਦੇ ਇਸ ਗੱਲ ਨੂੰ ਛੱਡ ਦਿਓ ਮੁੱਖ ਮੰਤਰੀ ਸਾਹਿਬ ਅਗਲੇ ਦਿਨ ਪਹੁੰਚਦੇ ਹੋ ਸਾਰਾ ਕੁਝ ਤੁਸੀਂ ਦਿਖਾਤਾ ਮੈਂ ਉਸਦੀ ਹੁਣ ਮੈਂ ਜਿਹੜੀ ਸਿਆਸਤ ਹੈ ਉਹ ਮੈਂ ਤੁਹਾਨੂੰ ਦੱਸਦਾ ਕਿੱਥੇ ਹੁੰਦੀ ਆ ਔਰਬਿਟ ਵਾਲਾ ਕੇਸ ਹੋਇਆ ਸੀ ਬਾਕੀ ਪੁਰਾਣੇ ਇੱਕ ਲੜਕੀ ਦੇ ਨਾਲ ਜਿਹੜੀ ਕੋਈ ਜਾਤੀ ਹੋਈ ਸੀ ਜਾਂ ਜੋ ਵੀ ਹੋਇਆ ਸੀ ਉਹਦੀ ਡੈਥ ਹੋਈ ਸੀ ਤੇ ਪ੍ਰਤਾਪ ਬਾਜਵੇ ਦੀ ਉਸ ਦਿਨ ਦੀ ਸਟੇਟਮੈਂਟ ਹੈ ਮੇਰੇ ਕੋਲ ਇਹ ਪ੍ਰਤਾਪ ਬਾਜਵੇ ਨੇ ਉੱਥੇ ਕਿਹਾ ਕਿ ਧਰਨਾ ਲਾਇਆ ਸਾਰਾ ਕੁਝ ਕੀਤਾ ਇਹ ਪਹਿਲੀ ਮੈਂ ਇੰਡੀਆ ਟੂਡੇ ਦੀ ਰਿਪੋਰਟ ਹੈ ਤੇ ਜਿਹੜਾ ਅੱਜ ਸੁਖਪਾਲ ਖਹਿਰਾ ਕਹਿੰਦਾ ਕਿ ਇਹੋ ਜਿਹੇ ਛੋਟੀਆਂ ਮੋਟੀਆਂ ਘਟਨਾਵਾਂ ਦਾ ਹਿੰਦੁਸਤਾਨ 'ਚ ਹੁੰਦੀਆਂ ਹੀ ਰਹਿੰਦੀਆਂ ਆਹ ਉਹ ਸੁਖਪਾਲ ਖਹਿਰੇ ਦੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਆਹ ਸੀ ਸਿਆਸਤ ਤੇ ਜੇ 60-70 ਮੌਤਾਂ ਦਾ ਸਿਰਫ ਇਨਸਾਫ ਮੰਗਿਆ ਜੇ ਅੱਜ ਉੱਥੇ ਲਾਸ਼ਾਂ ਡੈੱਡ ਬੋਡੀ ਨਹੀਂ ਮਿਲ ਰਹੀਆਂ ਕੱਲ ਧਰਨਾ ਤੇ ਲੱਗਿਆ ਕਿ ਸਾਨੂੰ ਡੈੱਡ ਬੋਡੀ ਨਹੀਂ ਮਿਲ ਰਹੀਆਂ ਤੇ ਪੁਲਿਸ ਨੇ ਕੁੱਟ ਕੇ ਭਜਾ ਦਿੱਤੇ 307 ਦਾ ਪਰਚਾ ਵੀ ਦਰਜ ਕਰਤਾ ਇਸ ਕਰਕੇ ਆਹ ਇਹਨਾਂ ਦਾ ਵੱਡਾ ਜਿਹੜਾ ਲੀਡਰ ਬੜਾ ਇਨਕਲਾਬੀ ਕਹਾਉਂਦਾ ਸੀ ਆਹ ਇਹਨੇ ਧਰਨਾ ਲਾਇਆ ਸੀ ਜਦੋਂ ਔਰਬਿਟ ਬੱਸ ਵਾਲਾ ਸੀਗਾ ਤੇ ਆਹ ਤਾਂ ਸੀ ਸਿਆਸਤ ਕਿ ਉਸ ਵੇਲੇ ਪਰਚਾ ਵੀ ਦਰਜ ਹੋਇਆ ਬੰਦੇ ਵੀ ਫੜੇ ਗਏ ਸਾਰਾ ਕੁਝ ਹੋਇਆ ਪਰ ਅੱਜ ਜੇ ਅਸੀਂ ਕਹਿੰਦੇ ਹਾਂ ਵੀ ਕੋਈ ਪਰਚਾ ਤਾਂ ਦਰਜ ਕਰੋ ਚਲੋ ਜਿਹਦੇ ਖਿਲਾਫ਼ ਕਰਦੇ ਹੋ ਕਿਸੇ ਦੇ ਤਾਂ ਕਰੋ ਅੱਜ ਕਿਸੇ ਦੇ ਖਿਲਾਫ਼ ਪਰਚਾ ਵੀ ਨਹੀਂ ਦਰਜ ਹੋ ਰਿਹਾ 4 ਹਫ਼ਤੇ ਦਾ ਸਮਾਂ ਪਾ ਕੇ ਤੇ ਤਰਕੀ ਨੂੰ ਮੁੱਖ ਮੰਤਰੀ ਘੁੰਮਣ ਚਲੇ ਗਏ ਕੀ ਇਹਦਾ ਕੀ ਇਨਸਾਫ ਦੀ ਆਸ ਰੱਖਦੇ ਹਾਂ ਅਸੀਂ ਗੁਰਪ੍ਰੀਤ ਸੰਧੂ ਜੀ ਪਰਚਾ ਦਰਜ ਕਰੋ ਬਾਈ ਨੇਮ ਕਰੋ ਦੇਖੋ ਪਰਚੇ ਤਾਂ ਦਰਜ ਹੋਣੇ ਹੀ ਹੋਣੇ ਆ 60 ਬੰਦੇ ਮਰੇ ਆ ਇਹਨਾਂ ਦਾ ਉੱਚੀ ਉੱਚੀ ਬੋਲਣਾ ਜਾਂ ਰੌਲਾ ਪਾਉਣਾ ਕਿ ਅਸੀਂ ਜੀ ਇਨਸਾਫ ਮੰਗ ਰਹੇ ਹਾਂ ਇਨਸਾਫ ਜੇ ਇਹਨਾਂ ਦੇ ਦਿਲ ਦੇ ਵਿੱਚ ਜ਼ਰਾ ਵੀ ਦਰਦ ਹੁੰਦਾ ਉਹਨਾਂ ਬੰਦਿਆਂ ਵਾਸਤੇ ਜਿਹੜੇ ਮਰ ਗਏ ਜਾਂ ਜਿਹੜੇ ਜ਼ਖਮੀ ਹੈ ਇਹ ਹਸਪਤਾਲਾਂ 'ਚ ਫਿਰਦੇ ਹੁੰਦੇ ਇਹਨਾਂ ਦੇ ਵਰਕਰ ਉੱਥੇ ਹੈਲਪ ਕਰਦੇ ਹੁੰਦੇ ਸਮੇਟਣ ਦੇ ਵਿੱਚ ਇਹਨਾਂ ਦੇ ਬੰਦੇ ਅੱਜ ਤੁਸੀਂ ਵੀ ਸਿੱਧਾ ਰੇਲਵੇ 'ਤੇ ਪਾਈ ਜਾਂਦੇ ਹੋ ਨਾ ਨਹੀਂ ਅਸੀਂ ਤੁਸੀਂ ਤਾਂ ਆਪਦੀ ਜ਼ਿੰਮੇਵਾਰੀ ਲੈ ਨਹੀਂ ਰਹੇ ਕੌਣ ਕਹਿੰਦਾ ਹਾਂ ਪਹਿਲਾ ਬਿਆਨ ਸੀ ਐਮ ਸਾਹਿਬ ਦਾ ਆਇਆ ਕਿ ਮੈਜਿਸਟਰੀਅਲ ਇਨਕੁਆਇਰੀ ਪਹਿਲਾਂ ਆਰਡਰ ਕੀਤੀ ਉਹਨਾਂ ਨੇ ਬਿਫੋਰ ਹੀ ਡਿਡ ਐਨੀਥਿੰਗ ਐਲਸ ਕਿ ਇਹਦੇ ਵਿੱਚ ਮੈਜਿਸਟਰੀਅਲ ਇਨਕੁਆਇਰੀ ਕਰਕੇ ਜਿਹੜਾ ਬੰਦਾ ਪ੍ਰਸ਼ਾਸਨ ਦਾ ਜਿਸ ਲੈਵਲ ਦਾ ਬੰਦਾ ਦੋਸ਼ੀ ਪਾਇਆ ਜਾਂਦਾ ਵਿਦ ਇਨ 4 ਵੀਕਸ ਮੈਨੂੰ ਰਿਪੋਰਟ ਦਿਓ ਉਹ ਬੰਦਾ ਟੰਗਿਆ ਜਾਊਗਾ ਜਿੰਨੇ ਵੀ ਹੈਗੇ ਆ ਨੋਬਡੀ ਵਿਲ ਬੀ ਸਪੇਅਰਡ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਆਈ ਐਮ ਰੈਡੀ ਟੂ ਫੇਸ ਐਨੀ ਇਨਕੁਆਇਰੀ ਠੀਕ ਹੈ ਜੀ ਤੀਜੀ ਗੱਲ ਮੁੱਖ ਮੰਤਰੀ ਦਾ ਕੰਮ ਹੁੰਦਾ ਕਿ ਉੱਥੇ ਬੈਠ ਕੇ ਉਹਨਾਂ ਨੇ ਸਾਰੇ ਬ੍ਰਹਮ ਮਹਿੰਦਰੇ ਹੋਰੀ ਸਾਰੇ ਜਿਹੜੇ ਹੈਲਥ ਮਿਨਿਸਟਰ ਹੋਰੀ ਸਾਰੇ ਦੇ ਰਸ਼ਡ ਟੂ ਅੰਮ੍ਰਿਤਸਰ ਦੇਵਰ ਦੇ ਪ੍ਰਸ਼ਾਸਨ ਆਨ ਦੇਅਰ ਟੋਜ਼ ਸੀ ਪੁਲਿਸ ਪੈਰਾਫਰਨੇਲੀਆ ਆਨ ਦੇਅਰ ਟੋਜ਼ ਸੀ ਹਸਪਤਾਲਾਂ ਦੇ ਵਿੱਚ ਦਵਾਈਆਂ ਬਲੱਡ ਬੈਂਕਸ ਐਵਰੀਬਡੀ ਵਾਜ਼ ਅਲਰਟਡ ਮਿਸਿਸ ਨਵਜੋਤ ਕੌਰ ਸਿੱਧੂ ਕੌਂਟਰਰੀ ਟੂ ਦੇਅਰ ਐਲੀਗੇਸ਼ਨਸ ਸਾਰੀ ਰਾਤ ਆਪ ਉਹ ਡਾਕਟਰ ਹੈ ਸ਼ੀ ਵੈਂਟ ਦੀ ਹੋਸਪਿਟਲ ਸਿਵਲ ਹੋਸਪਿਟਲ ਉੱਥੇ ਉਹਨੇ ਬੈਠ ਕੇ ਸਟਿਚਿੰਗ ਵੀ ਕੀਤੀ ਹੈ ਲੋਕਾਂ ਦੀ ਮੱਲਮ ਪੱਟੀ ਵੀ ਕੀਤੀ ਹੈ ਲੋਕਾਂ ਦੀ ਠੀਕ ਹੈ ਜੀ ਸਾਰਾ ਕੁਝ ਕਰਦੀ ਰਹੀ ਹੈ ਉਹ ਜਿਹੜੇ ਇੱਕ ਇਲਜ਼ਾਮ ਇਹ ਲਾ ਰਿਹਾ ਵੀ ਉਸ ਵਕਤ ਉਹ ਹਾਦਸੇ ਦੇ ਵੇਲੇ ਉੱਥੇ ਮੌਜੂਦ ਸੀ ਉਹ ਉੱਥੋਂ ਭੱਜ ਗਈ ਬਿਲਕੁਲ ਗਲਤ ਹੈ ਉਸ ਦਾ ਜਵਾਬ ਦੇ ਸਕਦੇ ਹੋ ਬਿਲਕੁਲ ਗਲਤ ਹੈ ਪ੍ਰੈਜ਼ੈਂਟ ਸੀਗੀ ਔਨ ਸਟੇਜ ਜਦੋਂ ਰਾਵਣ ਨੂੰ ਅੱਗ ਲਾਈ ਗਈ ਹੈ ਔਰ ਇਹ ਹਾਦਸਾ ਹੋਇਆ ਉਸ ਤੋਂ ਕੁਛ ਹੀ ਪਹਿਲਾਂ ਕੋਇਨਸੀਡੈਂਟ ਹੈ ਅਨਲੱਕੀ ਫਾਰ ਹਰ ਉਹ ਉੱਥੋਂ ਛੱਡ ਕੇ ਗਈ ਆ ਫੋਰ ਦੀ ਨੈਕਸਟ ਪ੍ਰੋਗਰਾਮ ਲੇਕਿਨ ਇਹ ਉੱਥੇ CCTV ਕੈਮਰੇ ਦੀ ਉਹ ਫੋਟੋ ਦਿਖਾ ਰਹੇ ਆ ਜਿੱਥੇ ਉਹ ਜਿਹੜਾ ਲੱਡੂ ਮੂੰਹ 'ਚ ਪਾਈ ਜਾਂਦਾ ਉਹ ਕਰਾਈ ਜਾਂਦਾ ਮਤਲਬ ਘਿਨੌਣੀਆਂ ਗੱਲਾਂ ਨੇ ਇਹ ਦੂਜੀ ਗੱਲ ਬਾਅਦ 'ਚ ਕਰ ਲਿਓ ਚੰਦ ਜੀ ਕੋਈ ਨਹੀਂ ਸੀ ਇੱਕ ਸਕਿੰਟ ਮੈਨੂੰ ਇਹ ਦੱਸੋ ਨਵਜੋਤ ਕੌਰ ਸਿੱਧੂ ਚੀਫ ਗੈਸਟ ਆ ਸਟੇਜ 'ਤੇ ਬੈਠੀ ਹੈ ਵਾਰ ਵਾਰ ਸਟੇਜ ਤੋਂ ਅਨਾਊਂਸਮੈਂਟਾਂ ਹੋ ਰਹੀਆਂ ਜਿਹੜੇ ਪਟੜੀ 'ਤੇ ਖੜੇ ਆ ਬੰਦੇ ਉਹ ਭਾਈ ਰੇਲ ਦਾ ਟਾਈਮ ਤੁਹਾਨੂੰ ਪਤਾ ਸਾਰਿਆਂ ਨੂੰ ਆਪਦੀ ਸੇਫਟੀ ਵਾਸਤੇ ਆਪਦਾ ਇੰਤਜ਼ਾਮ ਕਰ ਲਓ ਔਰ ਤੁਸੀਂ ਪਾਸੇ ਹੋ ਜਾਓ ਨਹੀਂ ਹੁੰਦੇ ਲੋਕ ਠੀਕ ਹੈ ਜੀ ਸਕਰੀਨ ਲੱਗੀ ਆ ਬੰਦਾ ਉਲਝ ਗਿਆ ਟ੍ਰੇਨ ਆਈ 30 ਕਿਲੋਮੀਟਰ 'ਤੇ ਟ੍ਰੇਨ ਅੱਗੇ ਪਹਿਲਾਂ ਟੱਪ ਚੁੱਕੀ ਉੱਥੋਂ ਕੋਈ ਬੰਦਾ ਨਹੀਂ ਮਰਿਆ ਤੁਹਾਨੂੰ ਇਹ ਲੱਗਦਾ ਕਿ ਰੇਲਵੇ ਜ਼ਿੰਮੇਵਾਰ ਹੈ ਅਤੇ ਲੋਕ ਜ਼ਿੰਮੇਵਾਰ ਜਿਹੜੇ ਉੱਥੇ ਖੜੇ ਸੀਗੇ ਪਹਿਲੀ ਗੱਲ ਤਾਂ ਲੋਕਾਂ ਦੀ ਬਦਕਿਸਮਤੀ ਨਹੀਂ ਬਦਕਿਸਮਤੀ ਕਿਸਮਤ ਨੂੰ ਛੱਡੋ ਤੁਸੀਂ
ਜਿਹੜੇ ਰੇਲ ਟਰੈਕ ਤੇ ਖੜ ਕੇ ਰਾਵਣ ਸਾੜਾ ਤੇ ਸੈਲਫੀਆਂ ਖਿੱਚ ਰਹੇ ਆ ਲੇਕਿਨ ਲੇਕਿਨ ਜੇ ਚਲੋ ਤੁਹਾਡਾ ਆਪਦਾ ਜੀ ਤੁਸੀਂ ਕਹਿ ਲਓ ਜੋ ਕਹਿਣਾ ਲੇਕਿਨ ਕੋਈ ਵੀ ਬੰਦਾ ਜਿਹੜਾ ਇਸ ਚੀਜ਼ ਦੇ ਵਿੱਚ ਇੱਕ ਨਵਜੋਤ ਸਿੰਘ ਨਵਜੋਤ ਕੌਰ ਸਿੱਧੂ ਨੂੰ ਮੈਂ ਕਲੀਨ ਚਿੱਟ ਦਿੰਦਾ ਕਿ ਉਹਦਾ ਕੋਈ ਤਲਕ ਨਹੀਂ ਸੀ ਉਹਦਾ ਕੋਈ ਇਹਦੇ 'ਚ ਕਸੂਰ ਨਹੀਂ ਸੀ ਸ਼ੀ ਹੈਡ ਟੂ ਗੋ ਟੂ 10 ਪ੍ਰੋਗਰਾਮਸ ਔਰ 12 ਪ੍ਰੋਗਰਾਮਸ ਇਹਨਾਂ ਦਾ ਉਹਦੇ ਨਾਲ ਕੋਈ ਤਲਕ ਨਹੀਂ ਹੈ ਨਵਜੋਤ ਕੌਰ ਸਿੱਧੂ ਨੂੰ ਕਲੀਨ ਚਿੱਟ ਦੇ ਦਿੱਤੀ ਜਦੋਂ ਉਹਨੂੰ ਪਤਾ ਲੱਗਿਆ ਹਾਦਸਾ ਹੋ ਗਿਆ ਸ਼ੀ ਰਸ਼ਡ ਸਟ੍ਰੇਟ ਵੇ ਟੂ ਦਾ ਸਿਵਲ ਹਸਪੀਟਲ ਸ਼ੀ ਕੈਨਸਲਡ ਆਲ ਹਰ ਪ੍ਰੋਗਰਾਮ ਪਹਿਲੀ ਗੱਲ ਤਾਂ ਇਹ ਹੈਗੀ ਕਿ ਨਵਜੋਤ ਕੌਰ ਸਿੱਧੂ ਦੀ ਹਾਜ਼ਰੀ 'ਚ ਕਿਹਾ ਜਾਂਦਾ ਹੈ ਕਿ 5000 ਬੰਦਾ ਲਾਈਨਾਂ 'ਤੇ ਖੜਾ ਇੱਕ ਦੂਜੀ ਗੱਲ ਉਹ ਫੋਟੋਆਂ ਖਿਚਾ ਰਹੀ ਹੈ ਤੇ ਕਿਸੇ ਨੇ ਆ ਕੇ ਜਦੋਂ ਦੱਸਿਆ ਤੇ ਬੰਦਾ ਮਾਈਕ 'ਤੇ ਹੀ ਅਨਾਊਂਸ ਕਰਦਾ ਕਿ ਉੱਥੇ ਬਹੁਤ ਸਾਰੇ ਬੰਦੇ ਮਰ ਗਏ ਆ ਹੁਣ ਇਹ ਸਾਰਾ ਕੋਈ ਸਾਊਂਡ ਸੂਡ ਬੰਦ ਕਰ ਦਿਓ ਮੈਡਮ ਉਦੋਂ ਸਟੇਜ 'ਤੇ ਖੜਿਆ ਉਹਨੂੰ ਗੱਪ ਮਾਰਨ ਦੀ ਲੋੜ ਨਹੀਂ ਸੀ ਹਾਲਾਂਕਿ ਇੱਕ ਤੁਹਾਨੂੰ ਲੱਗਦਾ ਕਿ ਉਹ ਉੱਥੇ ਸੀ 100% ਜ਼ਿੰਮੇਵਾਰੀ ਨਵਜੋਤ ਕੌਰ ਸਿੱਧੂ ਦੀ ਕਿਉਂਕਿ ਧੱਕੇ ਨਾਲ ਤੇ ਜਾਣ ਬੁੱਝ ਕੇ ਨਸ਼ਹਿਰਾ ਉੱਥੇ ਕਟਾਇਆ ਕਰਾਇਆ ਕਿਉਂਕਿ ਬੰਦੇ ਮਰਵਾਉਣ ਵਾਸਤੇ ਕਰਾਇਆ ਸੀ ਉਹਨਾਂ ਦੀ ਇੰਟੈਂਸ਼ਨ ਸੀ ਦੂਜੀ ਮੈਂ ਬੇਨਤੀ ਕਰਦਾ ਜਿਹੜਾ ਕਹਿੰਦੇ ਵੀ ਇਹਨਾਂ ਦੇ ਪਾਰਟੀ ਦੇ ਕਰਦੇ ਐਸਜੀਪੀਸੀ ਤੇ ਸਾਡੀ ਪਾਰਟੀ ਰਾਤ ਨੂੰ ਹੀ ਉੱਥੇ ਪਹੁੰਚ ਗਈ ਸੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਮੁਫਤ ਇਲਾਜ ਕਰਾਇਆ 13 ਅਰਬ ਰੁਪਈਆ ਚਲੋ ਇੱਕ ਹੋਰ ਕੁਝ ਕਰਾਇਆ ਇਹ ਨਹੀਂ ਕਿ ਵੀ ਅਸੀਂ ਇੱਕ ਹੋਰ ਛੋੜਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਸਵਾਲ ਕਰਾਂਗੇ ਕਲੀਨ ਚਿੱਟ ਦੇ ਦਾਅਵੇ ਕਰਨ ਪਿੱਛੇ ਕਿਹੜੀ ਕਾਲ ਸੀਗੀ ਇਹ ਕਾਲ ਕਿਹੋ ਜੀ ਸੀਗੀ ਸਵਾਲ ਬਹੁਤ ਮਹੱਤਵਪੂਰਨ ਹੈ ਕਿ ਇਹ ਕੋਈ ਨਹੀਂ ਪੁੱਛਦਾ ਪਿਆ ਉਹਨਾਂ ਨੂੰ ਜਿਨ੍ਹਾਂ ਦੇ ਵਿਚਾਰਾਂ ਦਾ ਕਿਸੇ ਦਾ ਪਿਓ ਚਲਾ ਗਿਆ ਕਿਸੇ ਦਾ ਭਰਾ ਚਲਾ ਗਿਆ ਕਿਸੇ ਦੀ ਮਾਂ ਚਲੀ ਕੀ ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਸਭ ਨੇ ਆਪਣੀ ਆਪਣੀ ਸਿਆਸਤ ਕੀਤੀ ਟਰੈਕ 'ਤੇ ਜਿਹੜੇ ਲਾਸ਼ਾਂ ਦੇ ਬਚੇ ਹੋਏ ਹਿੱਸੇ ਸੀਗੇ ਉਹ ਵੀ ਉੱਥੇ ਪਏ ਸੀਗੇ ਰਿਪੋਰਟਾਂ ਮਿਲ ਰਹੀਆਂ ਹੈਗੀਆਂ ਕੁੱਤੇ ਉਹਨਾਂ ਨੂੰ ਲੋਥੜਾਂ ਨੂੰ ਖਾ ਰਹੇ ਆ ਬਹੁਤ ਸਾਰੇ ਸਵਾਲ ਹੈਗੇ ਆ ਕਿ ਸਿਆਸਤ ਉਹਨਾਂ ਪ੍ਰਤੀ ਕਦੇ ਸੰਜੀਦਾ ਹੋਊਗੀ ਸਵਾਲ ਇੱਕੋ ਹੀ ਪੁੱਛ ਰਹੇ ਸੀ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਅੰਮ੍ਰਿਤਸਰ ਦੁਖਾਂਤ ਤੋਂ ਬਾਅਦ ਦਿੱਲੀ ਤੋਂ ਪੰਜਾਬ ਤੱਕ ਸਿਆਸਤ ਨੂੰ ਕਿੰਨਾ ਸੌਂਗਾ ਬਾਟ ਸਾਹਿਬ ਸਵਾਲ ਇਹ ਹੈਗਾ ਕਿ ਜਦੋਂ ਵੱਡੇ ਪੱਧਰ 'ਤੇ ਲੋਕਾਂ ਦੇ ਨਾਲ ਕੋਈ ਹਾਦਸਾ ਵਾਪਰਦਾ ਅਸੀਂ ਗੁਰੇਜ਼ ਕਰਦੇ ਹਾਂ ਕਿ ਲੋਕਾਂ 'ਤੇ ਸਵਾਲ ਨਾ ਚੁੱਕਿਆ ਜਾਏ ਸਾਰੇ ਸਵਾਲ ਆ ਚੜੇ ਉਹ ਅਸੀਂ ਉਹਨਾਂ 'ਤੇ ਚੁੱਕੀਏ ਜਿਨ੍ਹਾਂ ਨੇ ਉੱਥੇ ਲੋਕਾਂ ਨੂੰ ਸੱਦਿਆ ਸੀਗਾ ਅਸੀਂ ਇਹੋ ਜਿਹੀ ਸੋਚ ਤੋਂ ਥੋੜ੍ਹਾ ਪਾਸੇ ਹੋ ਕੇ ਇਹ ਕਿਉਂ ਨਹੀਂ ਸੋਚਦੇ ਕਿਉਂਕਿ ਸਾਡਾ ਸਿਸਟਮ ਜਿੰਨਾ ਕਮਜ਼ੋਰ ਹੈਗਾ ਲੋਕਾਂ ਨੂੰ ਆਪ ਹੀ ਸੋਚਣਾ ਪਵੇਗਾ ਦੇਖੋ ਜੀ ਬਿਲਕੁਲ ਠੀਕ ਹੈ ਮੈਂ ਪਹਿਲਾਂ ਵੀ ਜਦੋਂ ਸੰਧੂ ਸਾਹਿਬ ਇਹ ਗੱਲ ਕਰ ਰਹੇ ਸੀ ਕਿ ਲੋਕਾਂ ਦਾ ਵੀ ਦੋਸ਼ ਹੈ ਇੱਕ ਇਹ ਗੱਲ ਜਿਹੜੀ ਆ ਪ੍ਰਚਾਰੀ ਜਾ ਰਹੀ ਹੈ ਕਿ ਲੋਕਾਂ ਨੂੰ ਕਿਸੇ ਨੇ ਸੱਦਿਆ ਸੀ ਆਪਣੀ ਮਰਜ਼ੀ ਨਾਲ ਖੜੇ ਸੀ ਉੱਥੇ ਹੁਣ ਸਵਾਲ ਇਹ ਉੱਠਦਾ ਹੈ ਪਹਿਲੀ ਗੱਲ ਜਿਹੜੀ ਹੈ ਸੱਦਿਆ ਨਹੀਂ ਜੀ ਦੇਖੋ ਮੇਰੀ ਗੱਲ ਕਰ ਲੈ ਇੱਕ ਮਿੰਟ ਸੁਣ ਲੈ ਸੰਧੂ ਸਾਹਿਬ ਇੱਕ ਤਾਂ ਇਹਦੇ ਲਈ ਜਿਹੜਾ ਕਸੂਰ ਹੈ ਨਾ ਵੀਆਈਪੀ ਕਲਚਰ ਕਿ ਇੱਕ ਬਣ ਗਿਆ ਇੱਕ ਰਵਾਇਤ ਬਣ ਗਈ ਹੈ ਕਿ ਜਿਹੜੀ ਵੀ ਪਾਰਟੀ ਜਿਹੜੀ ਉਹ ਸੱਤਾ ਦੇ ਵਿੱਚ ਹੁੰਦੀ ਹੈ ਨਾ ਜਿਹੜੇ ਵੀ ਇਹੋ ਜਿਹੇ ਧਾਰਮਿਕ ਫੰਕਸ਼ਨ ਹੁੰਦੇ ਨੇ ਜਿਹੜੇ ਕਿ ਨਿਰੋਲ ਧਾਰਮਿਕ ਹੋਣੇ ਚਾਹੀਦੇ ਆ ਬਿਨਾਂ ਕਿਸੇ ਸਿਆਸਤ ਤੋਂ ਉੱਥੇ ਇਹੋ ਜਿਹਾ ਵੀਆਈਪੀ ਕਲਚਰ ਆਉਣਾ ਹੈ ਕਿ ਵੀਆਈਪੀ ਉੱਥੋਂ ਦਾ ਲੋਕਲ ਆਵੇ ਅਤੇ ਉਹ ਕਰੇ ਕਿਆ ਜ਼ਰੂਰਤ ਹੈ ਇਸ ਗੱਲ ਦੀ ਹੁਣ ਉੱਥੇ ਮਤਲਬ ਉਹਨਾਂ ਦਾ ਆਉਣਾ ਲੇਟ ਆਉਣਾ ਚਲੋ ਲੇਟ ਵੀ ਆ ਗਏ ਉਹਨਾਂ ਦੀ ਰੁਝੇਵੇਂ ਹੋਣਗੇ ਪਰ ਕੀ ਪ੍ਰਬੰਧਕਾਂ ਨੂੰ ਨਹੀਂ ਚਾਹੀਦਾ ਹੈ ਕਿ ਅਸੀਂ ਇਸ ਤੋਂ ਪਹਿਲਾਂ ਜਿਹੜੀ ਇੱਕ ਰਵਾਇਤ ਬਣੀ ਹੈ ਕਿ ਸੂਰਜ ਢਲਣ ਦੇ ਨਾਲ ਨਾਲ ਜਿਹੜਾ ਵਾ ਇਸ ਨੂੰ ਅਸੀਂ ਜਲਾ ਦਈਏ ਰਾਵਣ ਨੂੰ ਜਲਾ ਦਈਏ ਅਤੇ ਇਹ ਜਿਹੜਾ ਉਹਦਾ ਵੇਟ ਕਿਉਂ ਕੀਤਾ ਗਿਆ ਜਾਂ ਮੈਡਮ ਲੇਟ ਹੋ ਰਹੇ ਉਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਨਹੀਂ ਲੇਟ ਆ ਰਹੀ ਹਾਂ ਤੁਸੀਂ ਆਪਦਾ ਜਿਹੜਾ ਵਾ ਉਹ ਕੰਪਲੀਟ ਕਰੋ ਇਹ ਇੱਕ ਜਿਹੜਾ ਵੀਆਈਪੀ ਕਲਚਰ ਦਾ ਹਿੱਸਾ ਬਣਿਆ ਸਾਡਾ ਇਹਦੇ ਲਈ ਇੱਕ ਜਿਹੜਾ ਇਹ ਦੁਖਾਂਤ ਹੈ ਇਹ ਵੀ ਬੜੀ ਮਾੜੀ ਗੱਲ ਆ ਸੈਕਿੰਡਲੀ ਲੋਕ ਉੱਥੇ ਖੜ੍ਹੇ ਸੀ ਲੋਕ ਉੱਥੇ ਖੜ੍ਹੇ ਸੀ ਜੀ ਪੁਲਿਸ ਵੀ ਖੜ੍ਹੀ ਸੀ ਉੱਥੇ ਲਾਰਜ ਕੌਂਟੀਜੈਂਟ ਸੀ ਮੈਨੂੰ ਦੱਸਿਆ ਗਿਆ ਮੈਂ ਅੰਮ੍ਰਿਤਸਰ ਗਿਆ ਸੀ ਸੈਚਰਡੇ ਜਿਹੜਾ ਉੱਥੇ ਸਾਡਾ ਵਕੀਲ ਭਾਈ ਹਾਜ਼ਰ ਸੀ ਜਿਹੜਾ ਡਿਸਟ੍ਰਿਕਟ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ ਉਹ ਤਾਂ ਘਰ ਵੀ ਬਿਲਕੁਲ ਨਾਲ ਔਰ ਮੌਕੇ ਦੇ ਉੱਤੇ ਹਾਜ਼ਰ ਸੀ ਸਪੋਟ ਦੇ ਹਾਜ਼ਰ ਸੀ ਉਹਨਾਂ ਕਿਹਾ ਜੀ ਕਿ ਉੱਥੇ 3 ASP ਸੀ ਜਿਹੜੇ ਮੌਕੇ ਦੇ ਉੱਤੇ ਜਿਹੜੇ ਪੁਲਿਸ ਅਫਸਰ ਹੈ ਔਰ ਨਾਲ ਬਹੁਤ ਵੱਡੀ ਗਿਣਤੀ ਪੁਲਿਸ ਵਾਲਿਆਂ ਦੀ ਸੀ ਉਹ ਕੀ ਕਰ ਰਹੇ ਸੀ ਉੱਥੇ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਲੋਕਾਂ ਨੂੰ ਉੱਥੇ ਖੇਡਣਾ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਇਸ ਗੱਲ ਦਾ ਕਿ ਅਸੀਂ ਜਿਹੜੀ ਸਿਕਿਉਰਿਟੀ ਮੁਹੱਈਆ ਕਰਾਈਏ ਪ੍ਰੋਟੈਕਸ਼ਨ ਕਰੀਏ ਕਿ ਰੇਲਵੇ ਇੱਥੇ ਆ ਰਹੀ ਆ ਇਹ ਕੁਝ ਹੋ ਸਕਦਾ ਪੁਲਿਸ ਦੀ ਟ੍ਰੇਨਿੰਗ ਕਿਸ ਕੰਮ ਲਈ ਹੈ ਪੁਲਿਸ ਦੀ ਟ੍ਰੇਨਿੰਗ ਹੀ ਇਸ ਕੰਮ ਲਈ ਦਿੱਤੀ ਜਾਂਦੀ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਚਾਹੇ ਕੁਛ ਵੀ ਹਾਲਾਤ ਹੋਣ ਹੁਣ ਤੀਸਰੀ ਗੱਲ ਜਿਹੜੀ ਪ੍ਰਬੰਧਕਾਂ ਨੇ ਜਿਹੜਾ ਵਾ ਉਹ ਲਈ ਪਰਮਿਸ਼ਨ ਲਈ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਆ ਪਰਮਿਸ਼ਨ ਦਿੱਤੀ ਕੀ ਐਡਮਿਨਿਸਟ੍ਰੇਸ਼ਨ ਨੂੰ ਇਹ ਪਤਾ ਨਹੀਂ ਸੀ ਹੈ ਕਿ ਇਹਦੇ ਵਿੱਚ ਕਿੰਨੇ ਲੋਕ ਆਉਣਗੇ ਅਤੇ ਕਿੰਨੀ ਕਪੈਸਿਟੀ ਉਸ ਜਗ੍ਹਾ ਦੀ ਹੈ ਜਿਹੜੇ ਉੱਥੇ ਖੜ੍ਹ ਸਕਦੇ ਆ ਲੋਕਾਂ ਦੇ ਕੋਈ ਕਿਉਂ ਦੋਸ਼ ਜਾਈਏ ਲੋਕ ਇੱਕ ਜਿਹੜੀ ਧਾਰਮਿਕ ਸਾਡਾ ਜਿਹੜੀ ਇੱਕ ਰਵਾਇਤ ਆ ਸਦੀਆਂ ਤੋਂ ਚੱਲੀ ਆ ਰਹੀ ਹੈ ਰਾਵਣ ਨੂੰ ਫੂਕਣਾ ਇੱਕ ਚੱਲਿਆ ਆ ਰਿਹਾ ਕਿ ਅਸੀਂ ਨੇਕੀ ਦੇ ਬਦੀ ਦੇ ਖਿਲਾਫ਼ ਅਤੇ ਨੇਕੀ ਨੂੰ ਲਿਆਉਣਾ ਇਹ ਇੱਕ ਲੋਕਾਂ ਦੇ ਵਿੱਚ ਹੈ ਲੋਕ ਆਉਣਾ ਚਾਹੁੰਦੇ ਇੱਕ ਇੰਟਰਟੇਨਮੈਂਟ ਵੀ ਹੈ ਧਾਰਮਿਕ ਵੀ ਹੈ ਸਾਰਾ ਕੁਝ ਮਿਕਸ ਜਿਹੜੇ ਆ ਇਹ ਫੀਲਿੰਗਸ ਲੋਕਾਂ ਦੀਆਂ ਹੈ ਉਹ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲੀ ਉੱਥੇ ਖੜ੍ਹਨਗੇ ਜਦੋਂ ਜਗ੍ਹਾ ਉੱਥੇ ਨਹੀਂ ਹੈ ਉਸ ਪੰਡਾਲ ਦੇ ਵਿੱਚ ਲੋਕ ਕਿੱਥੇ ਜਾਣਗੇ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲੀ ਉੱਥੇ ਉਹ ਖੜ੍ਹੇ
दूसरी गल जी रेलवे की मैं फिर कहना चाहना वा कि रेलवे का जोड़ा वा पहला अजक वो रेलवे नहीं है कि बिल्कुल ही उन्होंने को कुछ नहीं है तो कम्यूनीकेट नहीं कर रहे हावड़ा मेल लंघी है सब को वाकी टाकी है सारे जुड़े हुए ने अपने स्टेशन के न कि उन्हें इनफॉर्मेशन ना दी होगी कि बहुत वही चर्चा भी आ रही है कि गेटमैन है जो बिल्कुल जिहड़ा वा ओह क्लीन चिट किसी नूं भी इस स्टेज दे उत्ते नहीं मिल सकदी नाल मैं कहना चाहांगा कि एक बहुत वड्डा जोक है एक जिहड़ा सरकार वल्लों एक FIR करवाउणी जिथे 60 तों उपर मौतां होईआं ने बेकसूर लोकां दीआं एक एड्डा वड्डा दुखांत होया तुसीं एक बंदे दा भी नां ना लो एक भी बंदा विच नां ना पाओ तुसीं ना पाओ भी इह है लोक जिहड़े है इनवैसटीगेशन होऊ कि जे कोई बेकसूर पाया जांदा ड्राइवर है जां गेटमैन है चाहे प्रबंधक है कोई भी है प्रशासन है तो उन्होंने जरा बहर कड़ दो ठीक है इस करके ये बिल्कुल एक जोक एक मजाक जरा वा वो किया गया कि जी बिना ना तो एक FIR सिर्फ आईवाश है जी जी मजिस्ट्रेट इनकुआरी है कुछ नहीं निकलना डैट इज ऑलसो आईवाश एक बहुत बड़ी क्योंकि ट्रेजडी है यदि हाई लेवल के उत्ते जी इन्वेस्टिगेशन है वो होनी चाहिए जसते सिंह आम आदमी पार्टी की सोचती है FIR कि नाम दर्ज होना चाहिए बरी नहीं कर सकते ठीक है स्टेट गवर्नमेंट का मतलब एक जिम्मेवार है ही है पर मैं स्टेट गवर्नमेंट देखो स्टेट गवर्नमेंट तो लोकल एडमिनिस्ट्रेशन फर्क है ठीक है लोकल एडमिनिस्ट्रेशन जी कारपोरेशन है उन्होंने इजाजत देनी होंगी है जिम्मे मैं पहला दसिया ठीक है ना कि भी पर उत्थे परमिशन नहीं सी बिना परमिशन तो उत्थे जे कुछ हो रहा है पुलिस क्लीयरेंस भी चाहिए कल्ली म्युनिसिपैलिटी दे सकदी पुलिस क्लीयरेंस मैं वही दस रहा बाट साहब सिर्फ पुलिस क्लीयरेंस सी उत्थे पुलिस क्लीयरेंस सी बट कारपोरेशन जो जो परमिशन दिंदी है पुलिस क्लीयरेंस सिर्फ उहदा एक पार्ट हुंदा है ठीक है ना पर उत्थे पूरी क्लीयरेंस नहीं सी सो उहदे बगैर उत्थे मतलब एक फंक्शन चल रहा सीगा जिहड़ा कि नहीं चलना चाहिए सीगा बट मैं गल बाट साहब उही कह रहा ना कि साडे देश दी सोशल एनवायरमेंट नू देखदे हुए की प्रैक्टिकली असी कोई कोई इत्थे रावण दा पुतला साड़दा होवे कौन कोई मना करदा है प्रॉब्लम ए है साडे इत्थे सिविक एजुकेशन की बहुत वड्डी कमी है जे असी जाके रावण फुकदा होया रोकीए ना तो साडे खिलाफ ही केस हो जाएगा भी हाँ जी ये धार्मिक सो ये प्रॉब्लम्स जिहड़ी है एंड ये प्रॉब्लम साडे देश दे विच है हुण इन्हां प्रॉब्लम की आड़ दे विच पर असी पब्लिक नूं कसूरवार नहीं ठहरा सकते क्योंकि ये साडी ड्यूटी है जे उन्हां च एजुकेशन की सिविक की कमी है दैट इज आर फोल्ट सरकारां दा कसूर है कि असी उन्हां नूं प्रॉपरली इन मामले च एजुकेट नहीं कर सके पर इत्थे जिवें मैं पहले सैगमेंट च दस रहा सीगा कि बहुत रंग देखण नूं मिले इस एक्सीडेंट दे एक रंग जिहदे वल असी नहीं देख रहे उह उन्हां उन्हां लोकां दे है जिहड़े उत्थे लाइनां च खड़े हो के खूनदान भी कर रहे उत्थे एक गुरजीत सिंह ते सुरजीत सिंह नाम दे दो मुंडे दो रातां तो लगातार उत्थे उत्थे लंगर वरता रहे है और जा जा के जिहड़े लोकी रो रहे उन्हां नूं जबरदस्ती उन्हां नूं लंगर वरताउण दी कोशिश करदे है ठीक है कुछ इहो जिहे लोग ने कोई लोकी तां बहुत कुछ कर रहे है नहीं मतलब सवाल इह सीगा सियासी पार्टियां दे कारकुनां ने की कीता नहीं बिल्कुल मैं देखो हुण इत्थे जिवें इत्थे इत्थे अपने अपने सारे ने कहता साडे वर्कर अरविंद केजरीवाल ने तां पहलां ही सिद्धा एक डायरेक्शन देती सी उन्हें रिक्वेस्ट भी करती सी भी हाँ आम आदमी पार्टी के वॉलंटियर्स उत्थे जाण मैं हुण इत्थे बोलना नहीं चाहुंदा सी क्योंकि फिर उह सियासत जी लगदी आई डोंट लाइक इट पर साडे वॉलंटियर्स उत्थे बकायदा गए उत्थे जिहड़े दर्शन अपना कुलदीप धालीवाल हैगे उह वी उत्थे बकायदा उत्थे प्रेजेंट हैगे जिहड़े उत्थे इंचार्ज हैगे साडे एंड मैं सिर्फ उन्हां नूं नहीं कह रहा मैं आम आदमी पार्टी दे नहीं कह रहा सिर्फ वॉलंटियर्स उत्थे उत्थे होर लोग बहुत ने यह भी एक रंग है यह भी एक रूप उत्थे देखण नूं मिलिया जिहदे करके तुसीं देखो कि साडे सोशल फैब्रिक भावें सिविक एजुकेशन च घट होवे बट एक दिलों जुड़े हुए लोग उत्थे कड़ो के खूनदान कर रहे ठीक है डट गुर पसंदो उत्थे जिन्ने भी प्रत्यक्षदर्शी सीगे जां जिन्ने भी घटना ते उत्थे दुखांत वाले मौजूद सीगे उन्हां सारे ने एक गल कही है लाशां दी गिनती 100 तों वधेरे है जी 150 तों वधेरे है जी ਇਹ ਸਹੀ ਅੰਕੜਾ ਜਿਹੜਾ ਲੋਕਾਂ ਦੇ ਸਾਹਮਣੇ ਅਸੀਂ ਰੱਖ ਪਏ ਆ ਨੋ ਕੋਈ ਵੀ ਨਹੀਂ ਕਲੇਮ ਕਰਦਾ ਵੀ ਇਹ ਅੰਕੜਾ ਜਿਹੜਾ ਅਸੀਂ ਫਾਈਨਲ ਦੇਤਾ ਵੀ 60 ਜਾਂ 61 ਹੋਏ ਆ ਦ ਪ੍ਰੋਸੈਸ ਇਜ਼ ਔਨ
ਲੋਕਾਂ ਦੇ ਕਿਸੇ ਦੇ ਆਈਡੈਂਟੀ ਕਾਰਡ ਲੱਭ ਰਹੇ, ਕਿਸੇ ਦਾ ਕੁਛ ਲੱਭ ਰਿਹਾ, ਉਹਦੀ ਗਿਣਤੀ ਜਿਹੜੀ ਹੈ ਇਟ ਵਿਲ ਸਲੋਲੀ ਕਮ ਆਊਟ ਕਿ ਕਿੰਨੇ ਬੰਦੇ ਆ, ਹਜੇ ਤਾਂ ਵਿਚਾਰੇ ਜਿਹੜੇ ਇੰਜਣ ਖਬਰ ਉਹਨਾਂ 'ਚੋਂ ਕਿੰਨੇ ਮਰਦੇ ਆ। ਸੋ ਅੰਕੜਾ ਕੋਈ 60 ਜਾਂ 61 ਕਹਿ ਦੇਣਾ, ਜੇ ਜਨਰਲ ਜੋ ਹੁਣ ਤੱਕ ਗਿਣਿਆ ਗਿਆ ਉਹ 60-61 ਹੈਗੇ ਆ, ਔਰ ਇਸ ਤੋਂ ਵੱਧ ਸਕਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, 100 ਵੀ ਹੋ ਸਕਦੇ ਆ, 100 ਤੋਂ ਵੀ ਵੱਧ ਸਕਦੇ ਆ। ਦੈਟ ਇਜ਼ ਨੋਟ ਦੀ ਇਸ਼ੂ, ਇਸ਼ੂ ਹੇਅਰ ਇਜ਼ ਜਿਹੜੀ ਮੈਂ ਗੱਲ ਕਹਿੰਦਾ ਸੀਗਾ ਬਈ ਇਹ ਸਿਵਿਕ ਸੈਂਸ ਦੀ ਗੱਲ ਕਰਦੇ ਆ, ਉਹ ਕਹਿੰਦੇ ਆ ਜੀ ਵੀ ਲੋਕਾਂ ਦੀ ਆਸਥਾ, ਮੈਂ ਮੰਨਦਾ ਦੁਸ਼ਹਿਰਾ ਵੇਖਣ ਅਸੀਂ ਵੀ ਜਾਂਦੇ ਹਾਂ, ਹਰ ਇੱਕ ਬੰਦਾ ਜਾਂਦਾ, ਦੁਸ਼ਹਿਰਾ ਸਾਡੇ ਵਾਸਤੇ ਇੱਕ ਬੜਾ ਅਹਿਮ ਤਿਉਹਾਰ ਹੈ ਔਰ ਹਰ ਇੱਕ ਬੰਦੇ ਦਾ ਹੱਕ ਹੈ ਉਸ ਤਿਉਹਾਰ 'ਤੇ ਜਾਣਾ, ਰਿਲੀਜੀਅਸ ਪਿਓਰਲੀ ਰਿਲੀਜੀਅਸ ਤਿਉਹਾਰ ਹੈ, ਨੇਕੀ ਅਤੇ ਬਦੀ ਦੀ ਲੜਾਈ ਦੇ ਵਿੱਚ ਨੇਕੀ ਦੀ ਜਿੱਤ ਆ, ਉੱਥੇ ਸਾਰੀ ਦੁਨੀਆ ਜਾਂਦੀ ਹੈ। ਪਰ ਮੈਨੂੰ ਇਹ ਨਹੀਂ ਪਤਾ ਲੱਗ, ਤੁਸੀਂ ਇਹ ਸਮਝਾ ਦਿਓ, ਚਲੋ ਉਹਨੂੰ ਛੱਡ ਦਿਓ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਜਿਹੜੇ ਬੰਦ ਫਾਟਕ ਦੇ ਹੇਠੋਂ ਦੀ ਸਕੂਟਰ ਨੀਵਾਂ ਕਰਕੇ ਗਾਂਹ ਕੱਢਦੇ ਅਤੇ ਗੱਡੀ ਵੱਲ ਝਾਕਦੇ ਨੀਗੇ, ਉਹ ਸਿਵਿਕ ਸੈਂਸ ਦੇ ਵਿੱਚ ਆਉਂਦਾ। ਲੋਕ ਜਦੋਂ ਪਤਾ ਹੈ ਵੀ ਸ਼ਾਮ ਦੇ ਟਾਈਮ ਇੱਥੋਂ ਆਹ ਆਹ ਗੱਡੀਆਂ ਲੰਘਦੀਆਂ, ਠੀਕ ਹੈ, ਔਰ ਰੋਜ਼ਮਰਾ ਉੱਥੇ ਹੀ ਰਹਿੰਦੇ ਨੇ ਉਹ, ਔਰ ਉਹਦੇ ਬਾਵਜੂਦ ਲੋਕਾਂ ਦੀ ਅਨਾਊਂਸਮੈਂਟਸ ਤੋਂ ਬਾਵਜੂਦ ਉਹ ਬੰਦੇ ਉੱਥੇ ਖੜਿਆ, ਜਿਹੜੀ ਗੱਲ ਇਹ ਕਰਦੇ ਬਰਾੜ ਸਾਹਿਬ, ਉਹ ਬੰਦਾ ਕਹਿ ਰਿਹਾ ਜੀ 5000 ਬੰਦਾ ਖੜਾ ਭਾਵੇਂ 500 ਟ੍ਰੇਨ ਲੰਘ ਜੇ। ਇਹ ਜਦੋਂ ਸਟੇਜ ਦੇ ਉੱਤੇ VIP ਦੀ ਚਮਚਾਗਿਰੀ ਕਰਨ ਵਾਸਤੇ ਕੋਈ ਵੀ ਬੰਦਾ ਖੜਦਾ ਹੈ, ਇਹਨਾਂ ਦੀ ਪਾਰਟੀ ਦਾ ਕਿਹੜਾ ਖੜਦੇ ਨਹੀਂ? ਬਲਵਿੰਦਰ ਸਿੰਘ ਭੁੰਦੜ ਨੇ ਕਹਿਤਾ ਸੀਗਾ ਬਾਦਲ ਸਾਹਿਬ ਜਿਹੜੇ ਆ ਉਹ ਬਾਦਸ਼ਾਹ ਦਰਵੇਸ਼, ਆਪਦੇ ਆਪਦੇ ਲੈਵਲ ਹੈ, ਉਹ ਬੰਦੇ ਨੇ ਜੇ ਕਹਿਤਾ ਉਹਦਾ ਕਸੂਰ ਹੈ, ਜੇ ਉਹਦੇ ਉਹਦੇ ਕਹਿਣ ਦੇ ਨਾਲ ਐਕਸੀਡੈਂਟ ਹੋ ਗਿਆ ਫਾਹੇ ਲਾ ਦਿਓ। ਇਹਦਾ ਮਤਲਬ ਇਹ ਹੋਇਆ ਡਾਕਟਰ ਗੁਰਪ੍ਰੀਤ ਸੰਧੂ, ਲੇਕਿਨ ਨਾ ਸਿਆਸਤ ਨੂੰ ਸਿਵਿਕ ਸੈਂਸ ਹੈਗੀ ਹੈ ਤੇ ਨਾ ਲੋਕਾਂ ਨੂੰ ਆ ਸਕਦੀ ਹੈ, ਲੋਕਾਂ ਨੂੰ ਆ ਸਕਦੀ ਹੈ। ਮੈਂ ਮੇਰੀ ਗੱਲ ਸੁਣ, ਮੈਂ ਐਜੂਕੇਟਡ ਜਾਂ ਅਨਐਜੂਕੇਟਡ ਹੈ, ਠੀਕ ਹੈ, ਇੱਥੋਂ ਗੱਡੀ ਆਉਂਦੀ ਹੋਵੇ ਨਾ ਸਾਹਮਣੇ, ਉਹਦੇ ਮੂਹਰ ਦੀ ਛਾਲ ਛਾਲ ਮਾਰ ਕੇ ਲੰਘ ਜਾਂਦੇ ਆ, ਇਹ ਰੋਜ਼ਮਰਾ ਦੇਖਦੇ ਆ, ਚੰਡੀਗੜ੍ਹ ਰੇਲਵੇ ਸਟੇਸ਼ਨ ਦੇ ਵੀ ਦੇਖਦੇ ਆ। ਕੁਐਸਚਨ ਇਹ ਹੈ ਵੀ ਜਦੋਂ ਬੰਦੇ ਜਿਹੜੇ ਬੰਦੇ ਉੱਥੇ ਖੜੇ ਆ ਇੰਨੀ ਗਿਣਤੀ 'ਚ, ਉਹਦੇ 'ਤੇ ਤੁਸੀਂ ਇਹ ਕਹੋ ਬਈ ਨਵਜੋਤ ਕੌਰ ਸਿੱਧੂ ਦਾ ਕਸੂਰ ਹੈ, ਦੈਟ ਇਜ਼ ਐਬਸੋਲਿਊਟ। ਚਲੋ ਤੁਹਾਡੇ ਮੁਤਾਬਕ ਇਹ ਹੈ ਨਵਜੋਤ ਕੌਰ ਸਿੱਧੂ ਦਾ ਕਸੂਰ ਨਹੀਂ ਹੈਗਾ, ਬਾਕੀ ਜਿੰਨੇ ਬੰਦੇ ਆ ਲੋਕਾਂ ਦਾ ਕਸੂਰ, ਸਣੇ ਆਰਗੇਨਾਈਜ਼ਰ, ਸਣੇ ਕਮਿਸ਼ਨਰ ਆਫ ਪੁਲਿਸ, ਸਣੇ ਕਾਰਪੋਰੇਸ਼ਨ ਦਾ ਇੰਚਾਰਜ, ਠੀਕ ਹੈ, ਉਹ ਸਾਰੇ ਬੰਦੇ ਜਿਹੜੇ ਆ ਸਣੇ ਸਾਰੇ ਲੋਕਾਂ ਦਾ ਕਸੂਰ ਹੈ ਜਿਹੜੇ ਟਰੈਕ ਤੇ ਖੜੇ ਸੀ। ਦੇਖੋ ਜੀ, ਲੋਕਾਂ ਨੂੰ ਨਹੀਂ ਸੀ ਉੱਥੇ ਖੜਾ ਹੋਣਾ ਚਾਹੀਦਾ, ਆਪਦੀ ਸਵਾਰੀ ਬੱਸਾਂ 'ਚ ਲਿਖਿਆ ਆਪਦੀ ਸਵਾਰੀ ਦਾ ਆਪ ਜ਼ਿੰਮੇਵਾਰ, ਤੁਸੀਂ ਆਪਦੀ ਜ਼ਿੰਦਗੀ ਦੇ ਜ਼ਿੰਮੇਵਾਰ ਨਹੀਂ, ਤੁਸੀਂ ਉੱਥੇ ਖੜ ਕੇ ਜਾ ਕੇ ਦੇ ਦਿਓ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜੀ ਇਹਨਾਂ ਨੇ ਭੁੰਦੜ ਸਾਹਿਬ ਵਾਲੀ ਗੱਲ ਉਠਾਈ, ਜੇ ਉਹਨਾਂ ਨੇ ਕੋਈ ਗਲਤ ਬੋਲਿਆ ਸੀ ਤਾਂ ਉਹਨਾਂ ਨੂੰ ਉਲਟਾ ਸਜ਼ਾ ਭੁਗਤਣੀ ਪਈ, ਤੇ ਤੁਹਾਡੀ ਸਰਕਾਰ ਕਿਹਦੇ ਤੇ ਪਰਚਾ ਦਿੱਤਾ ਹੁਣ ਤੱਕ, ਕਿਸੇ ਤੇ ਦਿੱਤਾ? ਕਿਉਂ ਦਈਏ ਪਰਚਾ ਸੀ, ਸਾਡਾ ਕਸੂਰ ਕੀ ਹੈ? ਸੰਧੂ ਸਾਹਿਬ, ਚਲੋ ਤੁਸੀਂ ਆਪ ਹੀ ਮੰਨਿਆ ਵੀ ਕਮਿਸ਼ਨਰ ਦਾ ਵੀ ਕਸੂਰ ਹੈ ਤੇ ਪ੍ਰਬੰਧਕ ਦਾ ਵੀ ਕਸੂਰ ਹੈ, ਉਹਨਾਂ ਦੇ ਤਾਂ ਪਰਚਾ ਦੇ ਦਿੰਦੇ, ਇਨਕੁਆਇਰੀ ਚੱਲਦੀ ਹੈ, ਇਹਦੇ ਨਿਕਾ ਦੀ ਇਨਕੁਆਇਰੀ ਦੀ ਲੋੜ ਹੈ। ਕਿਉਂ? ਇੱਕ ਗੱਲ ਦੂਜੀ ਮੈਂ ਬੇਨਤੀ ਕਰਦੇ ਆ, ਜਿਹੜਾ ਇਹ ਕਹਿੰਦੇ ਨਵਜੋਤ ਕੌਰ ਸਿੱਧੂ ਪਹਿਲਾਂ ਚਲੇ ਗਏ ਸੀ, ਪਹਿਲੀ ਗੱਲ ਤਾਂ ਇਸ ਝੂਠ 'ਚ ਹੀ ਫਸੀ ਜਾਂਦੇ ਆ ਵੀ ਉਹਨੂੰ ਕਹਿਣ ਦੀ ਕੀ ਲੋੜ ਹੈ, ਅਸੀਂ ਕਿਹੜਾ ਕਹਿੰਦੇ ਵੀ ਧੋਣਾ ਫੜ ਫੜ ਕੇ ਥੱਲੇ ਦੇਤਾ, ਬਾਕੀ ਦੇ ਸਰਕਮਸਟਾਂਸਸ ਹੈ, ਜਦੋਂ ਕਹਿ ਰਿਹਾ 5000 ਬੰਦਾ ਲਾਈਨਾਂ ਤੇ ਖੜਾ ਉਹ ਤਾਂ ਸੁਣ ਰਹੀ ਹੈ, ਉਹਦਾ ਮਾਈਕ ਫੜ ਕੇ ਫਰਜ਼ ਬਣਦਾ ਸੀ ਵੀ ਭਾਈ ਜੇ ਕੋਈ ਲਾਈਨਾਂ ਤੇ ਖੜਾ ਪਹਿਲਾਂ ਪਾਸੇ ਹੋ ਜਾਓ, ਟ੍ਰੇਨ ਦਾ ਕੋਈ ਪਤਾ ਨਹੀਂ ਹੁੰਦਾਗਾ, ਉਹਦਾ ਫਰਜ਼ ਨਹੀਂ ਹੈ, ਅਨਾਊਂਸਮੈਂਟਾਂ ਹੋ ਰਹੀਆਂ ਸੀ ਸੰਧੂ ਸਾਹਿਬ ਵਿੱਚ, ਨਾ ਬੋਲੋ, ਚਲੋ ਸੌਰੀ, ਓਕੇ ਚਲੋ, ਦੂਜੀ ਮੈਂ ਬੇਨਤੀ ਕਰਦੇ ਆ, ਦੂਜੀ ਗੱਲ ਜਦੋਂ ਕੋਈ ਹਸਪਤਾਲ ਕਹਿਣੇ ਹੋ ਗਈ ਆ 9:30 ਵਜੇ ਹਸਪਤਾਲ ਪਹੁੰਚਿਆ, ਜਦੋਂ ਸਾਰੇ ਨੈਸ਼ਨਲ ਚੈਨਲਾਂ ਦੀ ਰੇਲ ਬਣਾਤੀ ਕਿ ਮਿਸਿਸ ਸਿੱਧੂ ਉੱਥੋਂ ਭੱਜ ਗਏ, ਮਿਸਿਸ ਸਿੱਧੂ ਉੱਥੋਂ ਭੱਜ ਗਏ ਤੇ 9:00 ਵਜੇ ਤੇ 27-28 ਮਿੰਟ ਤੇ ਉਹ ਸਿਵਲ ਹਸਪਤਾਲ ਪਹੁੰਚਦੇ ਆ। ਦੂਜੀ ਗੱਲ ਜਿਹੜੀਆਂ ਕਹਿੰਦੇ ਆ ਫੋਟੋਆਂ ਪੁਰਾਣੀਆਂ ਘੁਮਾਈ ਜਾਂਦੇ ਆ, ਉਹ ਫੋਟੋਆਂ ਤਾਂ ਘੁੰਮ ਰਹੀਆਂ ਵੀ ਨੇੜਤਾ ਐਡੀ ਵੱਡੀ ਸੀ ਵੀ ਮਹਿਕਮਾ ਵੀ ਤੁਹਾਡਾ ਮਨਜ਼ੂਰੀ ਦਿੱਤੀ ਨਹੀਂ ਅਫਸਰਾਂ ਨੇ, ਤਾਂ ਵੀ ਧੱਕੇ ਨਾਲ ਤੁਸੀਂ ਉੱਥੇ ਜਿਹੜਾ ਸੀਗਾ ਦੁਸ਼ਹਿਰਾ ਲਾਇਆ, ਉਹ ਤਾਂ ਫੋਟੋਆਂ ਲੋਕਾਂ ਦੇ ਵਿੱਚ ਘੁੰਮ ਰਹੀਆਂ ਵੀ ਨੇੜਤਾ ਕਿ ਨਹੀਂ ਸੀ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਹੈਗਾ ਜਿਹੜਾ ਪ੍ਰਬੰਧਕ ਹੈ ਉਹਦੇ 'ਤੇ ਪਰਚਾ, ਪ੍ਰਸ਼ਾਸਨ ਪੁਲਿਸ ਸਾਰੀ ਉਹਦੇ 'ਤੇ ਪਰਚਾ, ਤੇ ਪਲੱਸ ਮੈਡਮ ਸਿੱਧੂ ਜਿਹੜੇ ਮੌਕੇ ਤੇ ਅਕਸਾਇਆ ਜਾ ਰਿਹਾ ਸੀ ਸਾਹਮਣੇ ਕਿ ਰੇਲ ਤੇ ਕਿ ਟਰੈਕ ਤੇ, ਤੁਸੀਂ ਖੜੇ ਮੰਗ ਹੋਰ ਰੇਲਵੇ ਤੇ ਪਰਚਾ ਜੋੜੋ, ਰੇਲਵੇ ਦਾ ਕਸੂਰ ਹੈ, ਰੇਲਵੇ ਵਾਲਿਆਂ ਤੇ ਵੀ ਪਰਚਾ ਹੋਣਾ। ਮੈਂ ਕਹਿੰਦਾ ਜੀ ਰੇਲਵੇ ਮਿਨਿਸਟਰ ਜਿਹੜਾ ਸੈਂਟਰ ਦਾ ਹੈ, ਰੇਲਵੇ ਦਾ ਕਸੂਰ ਹੈ ਤੇ ਰੇਲਵੇ ਜਿਹੜੀ ਆ ਪ੍ਰਧਾਨ ਮੰਤਰੀ ਮੋਦੀ ਦਾ, ਮੋਦੀ ਦਾ ਵੀ ਅਸਤੀਫਾ ਲਓ, ਮੋਦੀ ਦਾ ਵੀ ਦੇ ਦਿਓ ਪਰਚਾ, ਇਹ ਕੋਈ ਗੱਲ ਬਣਦੀ ਆ? ਇੱਕ ਬੰਦਾ ਸਟੇਜ ਤੇ ਖੜਾ ਹੈ, ਉਹਨੇ ਫੜ ਫੜ ਕੇ ਸਿੱਟੇ ਨਹੀਂ, ਆਪੇ ਕਹੀ ਜਾਂਦੇ ਆ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਜਿਹਨਾਂ ਦੇ ਘਰ ਉੱਜੜ ਕੇ ਆ ਉਹਨਾਂ ਲੋਕਾਂ ਲਈ ਇਹ ਸਿਆਸਤ ਕੀ ਕਰੇਗੀ? ਸਵਾਲ ਬਹੁਤ ਮਹੱਤਵਪੂਰਨ ਹੈ, ਉਹਨਾਂ ਲੋਕਾਂ ਦੀ ਮੰਗ ਕੋਈ ਉੱਠ ਰਹੀ ਕਿ ਨਹੀਂ ਉੱਠ ਰਹੀ? ਕਿਉਂਕਿ ਸਵਾਲ ਇਹ ਹੈਗਾ ਕਿ 5-5 ਲੱਖ ਰੁਪਇਆ ਉਹਨਾਂ ਨੂੰ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ, 2-2 ਲੱਖ ਰੁਪਇਆ ਸੈਂਟਰ ਨੇ ਕੀਤਾ ਹੈਗਾ, ਉਹ ਸਹਾਇਤਾ ਰਾਸ਼ੀ ਨੂੰ ਵਧਾਇਆ ਜਾਵੇਗਾ, ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦੀ ਮੰਗ ਹੈ ਜਿਹੜੀ ਉਹ ਪੂਰੀ ਕੀਤੀ ਜਾਵੇਗੀ? ਬਹੁਤ ਸਾਰੇ ਸਵਾਲ ਹੈਗੇ ਕਿਉਂਕਿ ਉਹਨਾਂ ਦਾ ਤਾਂ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉੱਜੜ ਚੁੱਕੀ ਹੈ। ਬ੍ਰੇਕ ਤੋਂ ਵਾਪਸ ਆ ਰਹੇ, ਸਵਾਲ ਇੱਕੋ ਹੀ ਪੁੱਛ ਰਹੇ ਹਾਂ ਅਸੀਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਅੰਮ੍ਰਿਤਸਰ ਦੁਖਾਂਤ ਤੋਂ ਬਾਅਦ ਦਿੱਲੀ ਤੋਂ ਪੰਜਾਬ ਤੱਕ ਸਿਆਸਤ ਨੂੰ ਕਿੰਨਾ ਸੌਖ ਹੈ? ਜਸੇ ਸਿੰਘ, ਸਾਰੀਆਂ ਪਾਰਟੀਆਂ ਨੇ ਡਿਮਾਂਡ ਕੀਤੀ ਉਹਨਾਂ 'ਤੇ
जो घर च राशन नहीं उन्होंने मिलना गा उन्होंने बारे कोई पक्का प्रबंध कर रही है सियासत नहीं कर रही ये तो बारे चलो डॉक्टर संधु देंगे उस चीज का जवाब बट सवाल तो मुख्य विरोधी दल ने चुकने हैं ना वो पूछूगी सरकार तुम चक दा मैं जवाब दे देता ना चक ये सब चीजा जड़िया ने ये तो कोई डाउट नहीं जिम्मे पता लग रहा 10 महीने का बच्चा उ मिले ठीक है वो माँ प्यो नहीं लभ रहे नहीं लभ रहे ठीक है ना इदा बहुत उई गल हूँ जो सियासत आप इतने डिस्कस कर ली ठीक है पर जी फ्यूचर की गल्ला चक रहे हो ये असी बिल्कुल बिल्कुल सही पॉइंट आउट किया है जे जे असी ये चीज़ नहीं हजे तक चकी तो आप सर्टनली ये चीज़ों पर डिमांड करेंगे बट असी ऑलरेडी ये गल् कही हैं कि ए जी कंपनसेशन वो प्रॉपर दी जाए इस हिसाब से दी जाए कि अगे इन द फ्यूचर जोड़ा वो श्योर किया जा सके तो इदा ही जी डिमांड की जॉब्स की भी की है जे जॉब होएगी तो फिर उस तो बाद जो सवाल इतने चके है कि भी हाँ जी उन्होंने स्कूलों की फीसा है ये सब कुछ फिर वो जॉब के प्रति वो चीज़ा इंश्योर की जा सकती हैं पर ठीक है इतने हूँ एक इतने बार बार कह रहे भी उत्थे देखो कितना दुखांत है कि भी कागजी कार्रवाई भी बहुत कुछ हो रहा उत्थे उत्थे लोगों जो डेड बॉडीज लैके जानी होंगी तो उस तो पहला पुलिस एक कागजी कार्रवाई भी कर रही है उत्थे कि भी हाँ जी थोड़े जिहड़े जिन्हें डेड बॉडी तुसीं लैके जाणी उनका वेट कितना सीगा पर वो भी हुण पार्ट ऑफ द सिस्टम है ठीक है ना हुण उहदे च असीं पुलिस वालों पुलिस वालों तो कसूरवार ठहरा नहीं सकते ना कि भी वो कागजी कार्रवाई क्यों कर रहे हैं इट इज पार्ट ऑफ द सिस्टम डेडगोर पसंदो एक तो तुहाडे ते वार वार ये सवाल पूछा जा रहा है कि स्टेट गवर्नमेंट चलो सेंटर गवर्नमेंट ने नहीं स्टेट दा जिम्मेवारी है जी साडी सेंटर गवर्नमेंट ने नहीं कीता गा 2 लाख रुपया साडी जिम्मेवारी है 2 लाख रुपया उहनां सहायता राशि लाउणा मेरा नाल सवाल एक ये भी हैगा कि जिहड़ी इहो जिहियां थावां पंजाब विच बहुत इहो जिहियां थावां ते दुशहरा मनाया जाता जो कोई होर फंक्शन भी किए जाते हैं कि उन्होंने वास्ते कोई सख्त कानून बनाने की तजवीज है सरकार को सोच रही है कि प्रशासन को यह दिशा निर्देश दिए जाएं कि यह जो हादसे वापरने से पहले ये सब सिख देखो ये दो गल्लां ने सीएम साहब ने स्पेसिफिकली ऑर्डर दे दिए है कि जो बंदा मरिया या जो इंजर्ड पिया ना सिर्फ उन्हों 5 लाख का चैक दे के खड़ा ना छड़ा सोशियो इकोनॉमिक स्टेटस वेखो वह कि वह फ्यूचर के लिए की कर सकता वह कोई रोटी कमाने वाला है कि नहीं है जे उन्हों ज़्यादा कंपनसेशन देने की लड़ पी है तो उसकी कंपनसेशन बधाओ ठीक है और इंश्योर करो कि उन्होंने जिहड़ा जिहड़े बच्चे है या उन्होंने परिवार है दे आर टेकन केयर ऑफ खड़ा 5 लाख दे के छड़ाने वाली गल नहीं है सो सोशियो इकोनॉमिक भी उन्होंने पूछा जा रहा भी थोड़ा की कम करते की हिसाबता से अर्निंग हड़ की कि आमदनी से दैट इज ऑल फिर इन्होंने कहना जी ये देने दे लेट कर रहे हैं बिकॉज देर इज अ सिस्टम बीइंग इनवॉल्व दूजी गल आ कल ये गल ऑलरेडी जी है सरकार के नोटिस दे विच आ चुकी है और ये कार्रवाई शुरू है कि दिवाली आउंदी है अगे दिवाली दे विच कई इहो जिहियां जगह ने जिथे टेना दे ढेर पटाके पए आ लसंस किसी कोले वेचण दा लसंस है नहीं कुराली जावड़ो सस्ते पटाके विकदे आ सारा चंडीगढ़ उत्थों पटाके खरीद खरीद के लिआउंदा है ठीक है जी हुण इहदे सिविक सेंस कह लो भी लोग उत्थे फाहा क्यों लैंदे जाके पटाके क्यों चलाउंदे आ ये गल्लां जिहड़ियां सारियां लेकिन एक असी डॉक्टर साहब बाहर ने ਤੁਸੀਂ ਤਾਂ ਬਾਹਰ ਵੀ ਗਏ ਹੋਏ ਬਹੁਤ ਵਾਰੀ ਬਾਹਰ ਨੇ ਮੁਲਕ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਪਟਾਕਾ ਆਤਿਸ਼ਬਾਜ਼ੀ ਹੁੰਦੀ ਹੈ ਲੋਕੀ ਉੱਤੇ ਖੜੇ ਹੁੰਦੇ ਨੇ ਜੇ ਸਵਾਲ ਲੋਕਾਂ ਦੇ ਜੇ ਅਸੀਂ ਉਹ ਭਾਵਨਾ ਜੇ ਅਸੀਂ ਮੈਂ ਕੱਲ ਆ ਰਿਹਾ ਬੇਟਾ ਉੱਥੇ ਮੈਂ ਇਸੇ ਗੱਲ ਤੇ ਆ ਰਿਹਾ ਵੀ ਉੱਥੇ ਸਮੁੰਦਰ ਦੇ ਕੰਢੇ ਆਤਿਸ਼ਬਾਜ਼ੀ ਹੁੰਦੀ ਹੈ 3 ਘੰਟੇ ਜਾਂ 4 ਘੰਟੇ ਲੋਕ ਦੇਖਦੇ ਆ ਜਾ ਕੇ ਤੇ ਉਹ ਬੰਦ ਹੋ ਜਾਂਦੀ ਹੈ ਲੇਕਿਨ ਇਹੋ ਜਿਹੇ ਮੁਲਕ ਦੇ ਵਿੱਚ ਜੇ ਸਿਸਟਮ ਕਰਾਂਗੇ 26 ਰਾਵਣ ਰੇਲਵੇ ਟਰੈਕ ਤੇ ਕੱਲ ਉਦੋਂ ਸੜੇ ਆ 26 27 ਔਰ ਕਿਸੇ ਕੋਲੇ ਪਰਮਿਸ਼ਨ ਨਹੀਂ ਸੀ ਤੇ ਲੇਕਿਨ ਸਾੜਦੇ ਆ ਲੋਕ ਕਿਵੇਂ ਰੋਕੋਗੇ ਜਿਹੜਾ ਬੰਦਾ ਉੱਥੇ ਪੰਗਾ ਲਊਗਾ ਉਹ ਨਾਕਾਮੀ ਕਿੰਦੀ ਆ ਹੈ ਜੇ 27 ਜਗ੍ਹਾ ਤੁਸੀਂ ਕਹਿ ਰਹੇ ਹੋ ਨਾਕਾਮੀ ਕਿੰਦੀ ਪ੍ਰਸ਼ਾਸਨ ਦੀ ਨਾਕਾਮੀ ਆ ਬਿਲਕੁਲ ਉਹ ਪ੍ਰਸ਼ਾਸਨ ਆ ਕਹਿੰਦੇ ਅੰਡਰ ਹੁੰਦਾ ਗਵਰਨਮੈਂਟਸ ਦੇ ਗਵਰਨਮੈਂਟਸ ਦੇ ਮੈਂ ਕਦੋਂ ਕਲੀਨ ਚਿੱਟ ਦੇ ਰਿਹਾ ਮੈਂ ਇੱਕ ਵਾਰੀ ਵੀ ਨਹੀਂ ਦਿੱਤੀ ਯਾਨੀ ਕਿ ਲਗਾਤਾਰ ਕਿੰਨੇ ਦਹਾਕਿਆਂ ਤੋਂ ਇਹ ਨਾਕਾਮੀਆਂ ਚੱਲਦੀਆਂ ਆ ਇਹ ਚੱਲਦੀਆਂ ਰਹਿਣਗੀਆਂ ਸਰਵ ਸਰਵ ਰਿਲੀਜੀਅਸ ਇੱਕ ਕਮੇਟੀ ਕਨਸਟੀਟਿਊਟ ਕਰਨ ਲੱਗੇ ਆ ਠੀਕ ਹੈ ਜਿਹਦੇ ਵਿੱਚ ਜੇ ਪਾਰਟਿਸਿਪੇਟ ਕਰਨਗੇ ਦੇ ਵਿਲ ਡਿਸਾਈਡ ਕਿ ਅੱਜ ਫਿਰ ਐਕਸ਼ਨ ਹੋਏਗਾ ਜਿਹੜੇ ਨਜਾਇਜ਼ ਬੈਠੇ ਹੁਣ ਪਟਾਕੇ ਚਲਾਉਣਗੇ ਨਾ ਉਹਦੀ ਸੇਫਟੀ ਵਾਸਤੇ ਪੁਲਿਸ ਵਿਲ ਬੀ ਔਨ ਦੀ ਅਲਰਟ ਐਕਸ਼ਨ ਠੀਕ ਆਰਡਰਸ ਹੈਵ ਬੀਨ ਗਿਵਨ ਠੀਕ ਹੈ ਚੰਜੀ ਬਰਾੜ ਸਿਆਸਤ ਆਪਣੀ ਜਗ੍ਹਾ ਹੈਗੀ ਆ ਪਰ ਇੱਕ ਸਵਾਲ ਤੁਸੀਂ ਇਹ ਸਾਰੀ ਸਿਆਸਤ ਰਲ ਕੇ ਵਿੱਚ ਤੁਹਾਡੇ ਵੇਲੇ ਵੀ ਹੁੰਦਾ ਰਿਹਾ ਪਰਮਿਸ਼ਨ ਜੇ ਨਹੀਂ ਮਿਲਦੀਆਂ ਸੀ ਤਾਂ ਵੀ ਦੁਸਾਰੇ ਮਨਾਏ ਜਾਂਦੇ ਰਹੇ ਆ ਜਾਂ ਹੋਰ ਫੰਕਸ਼ਨ ਵੀ ਕਰਦੇ ਕੀਤੇ ਜਾਂਦੇ ਰਹੇ ਆ ਸੋ ਪੂਰੀ ਸਿਆਸਤ ਨੂੰ ਇਕਜੁੱਟ ਹੋਣਾ ਚਾਹੀਦਾ ਇਸ ਪੂਰੇ ਮਾਹੌਲ ਤੇ ਬੜਾ ਨਾਜ਼ੁਕ ਮਾਮਲਾ ਹੈ ਇਹ ਸੋਚਣਾ ਚਾਹੀਦਾ ਕਿ ਅਸੀਂ ਇਕੱਠੇ ਕਿਵੇਂ ਹੋਈਏ ਬਿਲਕੁਲ ਮੈਂ ਸਹਿਮਤ ਹਾਂ ਪਰ ਮੈਂ ਜਿਹੜੀ ਮੌਕੇ ਦੀ ਗੱਲ ਉਹਦੀ ਕਰਾਂ ਕਿ ਜਿਹੜੀਆਂ ਲਾਸ਼ਾਂ ਨਹੀਂ ਮਿਲ ਰਹੀਆਂ ਸਰਕਾਰ ਨੂੰ ਚਾਹੀਦਾ 1-2 ਦਿਨਾਂ ਦੇ ਵਿੱਚ ਸਾਰੇ ਪਰਿਵਾਰਾਂ ਨੂੰ ਸੈਟੀਸਫਾਈ ਕਰਾਏ ਨਹੀਂ ਤਾਂ ਅਸੀਂ ਆਪਦੀ ਇੱਕ ਪ੍ਰਾਈਵੇਟ ਕਮੇਟੀ ਬਣਾ ਕੇ ਘਰ ਘਰ ਜਾ ਕੇ ਉਹਨੂੰ ਆਈਡੈਂਟੀਫਾਈ ਕਰਾਂਗੇ ਕਿ ਕਿੰਨੀਆਂ ਨਹੀਂ ਮਿਲ ਰਹੀਆਂ ਇੱਕ ਦੂਜੀ ਗੱਲ ਸਰਕਾਰ ਨੇ ਪੈਰਾਮੀਟਰ ਆਪ ਹੀ ਬਣਾਤਾ ਆ ਪਿੱਛੇ ਜੇ
जिहड़े दो मुंडे बहबल कलां दे विच शहीद होए सी उन्हां नूं करोड़ करोड़ रुपये दिता असी उन्ना ही इन्हां लई मंगिया सारे सारे मेरे ख्याल सारियां पार्टियां ही मंग रही करोड़ करोड़ रुपये उन्हां नूं पंजा पंजा लख रुपये जिहड़े अपाज होए आ ते एक एक नौकरी घट्टो घट्ट जिहड़ी आ मिलनी चाहीदी आ एक दूजा तुसीं जिहड़ी कीती आ जतीम बच्चां दीआं जां फीसां दी मेरी एक बेनती सुण लिओ जिन्ने भी बच्चे ये जो कोई जतीम हो गया तो जां जिहड़े कोई गरीब रह गया जे कोई किसी का माता पिता मारे गए जिन्ने भी बच्चे होणगे एस जी पी सी वालों असी बेनती करांगे एस जी पी सी नूं कि पढ़ाई मुफ्त कराई जाऊगी ते सेंटर नूं भी माड़ा जिहा कहो नौकरी की मंगोगे आप ही कह बैठे भी कोई नौकरियां नहीं है इस पूरे हादसे तो बाद असीं कित्थे जाके खड़े कि असं उत्थे खड़े हैं कि फिर भुल जावे फिर कोई हादसा होगा फिर चर्चा करा बिल्कुल गल मैं तुहाडी गल ते इस दे नाल सहमत हाँ कि यह रौला कौला जो कुछ दिनों का होना है वो जोड़िया ने जोड़े विक्टम ने जोड़े परिवार ने उन्होंने जो संताप है वह सारी उम्र भोगना अगली जिंदगी दे असी आ गल करा लोग जोड़े आपदिया सियासी जड़िया फुलके सिकणगे बयान देणगे वड़े वड़े कोई खिलाफ देगा कोई जिम्मेवारी यदि फिक्स करेगा को फिक्स करेगा पर लोड़ इस गल की है कि इस सिस्टम नू जिहड़ा असी साफ करिए इस सिस्टम नू असी प्रभावशाली बनाइए इफेक्टिव बनाइए जिहदे विच आने वाले समय के इहो जी कोई घटनावां जिहड़ियां ना हो सके और डायरैक्टली इह तां होएगा जे प्रशासन ते पुलिस उन्हां दी सीधे तौर दे उत्ते जिम्मेवारी होएगी कि जे इहो जी कोई घटना हो जाती है तो उहदे उत्ते सीधा परचा उन्हां दे उत्ते होवे ता ही लंबे समय च होगा नहीं तो यह जी घटनावां वापरदियां रहणगियां असी गल्लां करदे रहांगे मगरमच्छ दे हंजू वहाउंदे रहांगे और वो लोक जिहड़े है वो संताप भुगतदे रहणगे चलो बहुत धन्यवाद तुहाडा वार्ड साहब गुरप्रीत सिंह तुहाडा बहुत धन्यवाद जसदेव सिंह तुहाडा बहुत धन्यवाद चंद सिंह बराड़ तुहाडा बहुत धन्यवाद कुल मिला के इस चर्चा दे विच निचोड़ इक्को ही है कि जिहड़ा लापरवाही वाले दुखांत दा रावण है जिहड़ा वो कौन साड़ेगा क्योंकि लापरवाही होई है तो एडा वड्डा दुखांत वापरिया इस दुखांत तो बाद सियासत भी खूब हो रही है पर संजीदा होना पवेगा जो तुहानूं पता साडा सिस्टम कमजोर हैगा तुहानूं तकड़े होना पवेगा तुहानूं देखना पवेगा कि कित्थे तुसीं खड़ना ते कित्थे तुसीं नहीं खड़ना क्योंकि जिम्मेवारी है जिहड़ी इहनां दा पता ही नहीं है किहदी बहुत धन्यवाद।